जस पंजाबी देख रहे सारे दर्शकों का जी आया नू, मैं हाँ तुहाडे नाल हरकीरत सिंह आलूवालिया। विश्व भर के वसदे सारे व्यूअर्स नू मेरी तरफों प्यार भरी सत श्री अकाल। दोस्तों रोजाना की तरह अज भी तुहाडी खिदमत दे विच असी हाजिर हाँ अज का मुद्दा लैके। इस मंच के उत्ते असी गल करने उन्हां मसलियां दे उत्ते जो कि इंटरनेशनल प्लेटफॉर्म के उत्ते पब्लिक डोमेन के उत्ते विचारे जाते हैं, भावें वह मसले धार्मिक होण, भावें वह मसले सियासी होण, भावें वह मसले किसी सियासतदान दे होण, भावें वह मसले होण जो कि साढ़े दिलों के नाल लगे हैं, भावें वह मसले होण जिन्हां दे उत्ते असी विचार तो करते हैं घर के बह के, लेकिन इंटरनेशनल प्लेटफॉर्म के उत्ते पब्लिक डोमेन के उत्ते कितने ना कितने सानू उन्हां मसलों के उत्ते भी सजेशनस मिलदियां हन, कमेंट्स मिलते हैं। तो ही असी यह प्रोग्राम सजाया जिहदा नां असी रखिया अज का मुद्दा। जेकर मैं मसलों की गल करा तो मसले इन्ने हो गए हैं कि किहड़े किहड़े मसले के उत्ते गल करिए हुण, और जब असी मसलों के उत्ते गल करते हैं, जब इंटरनेशनल प्लेटफॉर्म के उत्ते एक आवाज़ सुनन नू मिलती है, जब वो आवाज़ गूंजती है फिर जाके किसी सूबे दे विच, तां उत्थे कुछ ना कुछ उथल पथल तो होंदी है, और जब वो होंदी है तो फिर लगता कि यह जिहड़ा इंटरनेशनल प्रैशर का दबाव पया इस करके हुण यह वेखण नू मिल रहा। मैं उन्हें सारे दर्शकों नू सब तो पहला तो धन्यवाद करना चाहना जो कि रोजाना सानू कॉल करके अपने प्रतिक्रम अपने सजैशन साढ़े नाल सांझे करते हैं। उन्हें सारे कॉलर्स नू मैं जरूर यह भी कह देना चाहना कि अज इस पूरे वीक दे विच यह जिहड़ा मुद्दा असी समर्पित कर रहे हैं वड्डे साहबजादियां नू, छोटे साहबजादियां नू, अते याद कर रहे हैं उन्हां दी लसानी शहादत नू भी, क्योंकि यह जिहड़ा वीक है कौम दे लई याद करन वाला वीक है उन्हां दी लसानी शहादत नू जो छोटे साहबजादियां ने देश अते कौम दे लई अपने बलिदान नू और उन्हां दे उस जज्बात नू, उन्हां दे उस हल्लाशेरी नू जस ब्रॉडकास्टिंग दी पूरी टीम सलाम करती है। ते नाल मैं सब तो पहला अपने दर्शकों नू जिन्होंने टीवी सैट इस टाइम ऑन किया होया जो सानू सुन पा रहे ने, असी 20 सेकेंड सब तो पहला इस मुद्दे की शुरुआत दे विच उन्हां नू समर्पित कर रहे हैं, और 20 सेकेंड असी अख बंद करके सिमरन करांगे ते नाल उन्हां दी लसानी शहादत नू याद करांगे। ते मैं चाहवांगा कि तुसी अपनी अखां नू बंद करके उन्हां दी लसानी शहादत नू 20 सेकेंड लई याद रखो। बहुत बहुत धन्यवाद। तो यह हुण साल जिहड़ा है अपने आखिरी वीक दे विच यानी आखिरी दौर दे विच है। मैं अगर इस साल की गल करा 2018 की, तो कहीं उतार चढ़ाव, कहीं अजिहियां गल्लां, कहीं अजिहे विचार, कहीं अजिहे तर्क, कहीं अजिहे तंज, कहीं आरोप प्रत्यारोप की राजनीति सानू वेखण नू मिली, भावें वह केड़ा भी मसला सी। 2018 की जेकर मैं गल कर लवां तां कहीं अजिहियां सुरखियां बनियां पेपरां दे उत्ते, सोशल मीडिया दे उत्ते, इलैक्ट्रॉनिक मीडिया दे उत्ते, जिन्ने सोचण दे लई मजबूर कर दिता। 2018 मैं पूरा साल समर्पित करना चाहना पंजाब की सियासत नू। अज असी जरूर मसले उठावांगे और गल करांगे सियासी मुद्दे बारे,
ਕਿ 2018 ਦੇ ਵਿੱਚ ਕਿਹੜੇ ਕਿਹੜੇ ਸਿਆਸੀ ਮੁੱਦੇ ਭਗਦੇ ਰਹੇ, 2018 ਦੇ ਵਿੱਚ ਕਿਹੜੇ ਮੁੱਦੇ ਧਾਰਮਿਕ ਭਗਦੇ ਰਹੇ, ਉਹ ਅਸੀਂ ਕੱਲ੍ਹ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਲੇਕਿਨ ਅੱਜ ਮੈਂ ਪੰਜਾਬ ਦੀ ਪੋਲਿਟਿਕਸ ਬਾਰੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। 2018 ਦੇ ਵਿੱਚ ਬਹੁਤ ਕੁਝ ਅਸੀਂ ਵੇਖਿਆ। ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਉਹਨਾਂ ਨੂੰ ਦੱਸ ਦੇਵਾਂ, ਕਈ ਪਾਰਟੀਆਂ ਹਾਲ ਫਿਲਹਾਲ ਦੇ ਵਿੱਚ ਹੋਂਦ ਦੇ ਵਿੱਚ ਆ ਚੁੱਕੀਆਂ ਹਨ, ਸਮਾਲ ਪਾਰਟੀਜ਼ ਅਸੀਂ ਉਹਨਾਂ ਨੂੰ ਕਹਿ ਲਈਏ ਅਤੇ ਵੱਖ ਵੱਖ ਜਥੇਬੰਦੀ ਅਸੀਂ ਉਹਨਾਂ ਨੂੰ ਕਹਿ ਲਈਏ। ਤਿੰਨ ਪਾਰਟੀਆਂ ਪੰਜਾਬ ਦੇ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ, ਬਾਦਲ ਕਾਂਗਰਸ ਅਤੇ ਆਮ ਆਦਮੀ ਪਾਰਟੀ। ਮੈਂ ਪਹਿਲੇ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਦੀ ਕਰ ਲੈਂਦਾ। ਉਹਨਾਂ ਬਾਰੇ ਮੈਨੂੰ ਲੱਗਦਾ ਕਿ ਸਾਰੀ ਜਾਣਕਾਰੀ ਤੁਹਾਨੂੰ ਹੈ, ਮੈਨੂੰ ਕੁਝ ਦੱਸਣ ਦੀ ਲੋੜ ਬਿਲਕੁਲ ਵੀ ਨਹੀਂ ਹੈ। ਲੇਕਿਨ ਫਿਰ ਵੀ ਮੈਂ ਜ਼ਰੂਰ ਗੱਲ ਕਰਨਾ ਚਾਹੁੰਦਾ, ਬੇਅਦਬੀ ਮਾਮਲਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬੈਕਫੁੱਟ 'ਤੇ ਤਾਂ ਜ਼ਰੂਰ ਆਈ। ਪਾਰਟੀ ਦੇ ਨਵੇਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਕੀ ਛਵੀ ਬਣੀ, ਜਾਂ ਫਿਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਕੀ ਛਵੀ ਬਣੀ, ਕਿ ਜਿਹੜੇ ਟਕਸਾਲੀ ਆਗੂ ਹਨ ਉਹਨਾਂ ਨੇ ਵੀ ਸਾਹਮਣਾ ਕਰਨਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੋਂ ਸ਼ੁਰੂ ਕਰ ਦਿੱਤਾ। ਬ੍ਰਹਮਪੁਰਾ ਵਰਗੇ ਸੀਨੀਅਰ ਲੀਡਰ ਪਾਰਟੀ ਤੋਂ ਜੁਦਾ ਹੁੰਦੇ ਹਨ ਔਰ ਆਪਣੀ ਨਵੀਂ ਪਾਰਟੀ ਦਾ ਐਲਾਨ ਕਰਦੇ ਹਨ। ਇਹ ਸਭ ਕੁਝ 2018 ਦੇ ਵਿੱਚ, ਇਸ ਸਾਲ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਿਆ। ਜ਼ੋਰਾ ਸਿੰਘ ਕਮਿਸ਼ਨ ਹੋਈ, ਉਸ ਤੋਂ ਬਾਅਦ ਜਸਟਿਸ ਰਣਜੀਤ ਸਿੰਘ ਕਮਿਸ਼ਨ ਹੋਈ, ਜਿਨ੍ਹਾਂ ਨੇ ਬੇਅਦਬੀ ਮਾਮਲੇ ਨੂੰ ਲੈ ਕੇ ਰਿਪੋਰਟ ਤਿਆਰ ਕੀਤੀ। ਸਾਫ਼ ਤੌਰ 'ਤੇ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਉਸ ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਸਭ ਤੋਂ ਵੱਡੇ ਗੁਨਾਹਗਾਰ ਹਨ। ਇੱਥੇ ਤੱਕ ਇਹ ਵੀ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲੈ ਕੇ ਵੀ ਗੱਲ ਇਸ ਸਾਲ ਸਾਨੂੰ ਇੰਟਰਨੈਸ਼ਨਲ ਪਲੈਟਫਾਰਮ ਦੇ ਉੱਤੇ ਸੁਣਨ ਨੂੰ ਮਿਲੀ ਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸੀਨੀਅਰ ਲੀਡਰਸ਼ਿਪ ਦੀ ਜੇਬ ਤੋਂ ਨਿਕਲਦੇ ਹਨ। ਤਾਂ ਕਈ ਹੋਰ ਅਜਿਹੇ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਘਿਰਦੀ ਹੋਈ ਨਜ਼ਰ ਆਈ। ਹੁਣ ਮੈਂ ਆ ਜਾਂਦਾ ਕਾਂਗਰਸ ਦੇ ਉੱਤੇ। 2016 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ, 17 ਦੇ ਵਿੱਚ, ਜਦ ਪੰਜਾਬ ਦੇ ਲੋਕਾਂ ਨੇ ਨੁਮਾਇੰਦਗੀ ਦਿੱਤੀ ਕਾਂਗਰਸ ਨੂੰ, ਤਾਂ ਗੌਰਤਲਬ ਹੈ ਪੂਰਾ ਪੰਜਾਬ ਇਸ ਆਸ ਦੇ ਵਿੱਚ ਬੈਠਿਆ ਸੀਗਾ ਕਿ ਹੁਣ ਕੁਝ ਪੰਜਾਬ ਦਾ ਭਲਾ ਹੋਵੇਗਾ। ਕੈਪਟਨ ਅਮਰਿੰਦਰ ਸਿੰਘ ਨੂੰ ਬਤੌਰ ਮੁੱਖ ਮੰਤਰੀ ਵਜੋਂ ਕੁਰਸੀ ਦਿੱਤੀ ਗਈ, ਲੋਕਾਂ ਨੇ ਹਿਮਾਇਤ ਕੀਤੀ ਕੈਪਟਨ ਅਮਰਿੰਦਰ ਸਿੰਘ ਦੀ ਕਿ ਹੁਣ ਕੁਝ ਨਾ ਕੁਝ ਹੋਵੇਗਾ। ਹੁਣ ਪੰਜਾਬ ਨੂੰ ਆਸ ਹੈ ਕਿ 77 ਸੀਟਾਂ ਆਈਆਂ ਹਨ ਕਾਂਗਰਸ ਦੀਆਂ ਔਰ ਮੈਜੋਰਿਟੀ ਦੇ ਵਿੱਚ ਹੈ, ਤਾਂ ਕੁਝ ਨਾ ਕੁਝ ਜ਼ਰੂਰ ਕਰੇਗੀ। ਕੁਝ ਨਾ ਕੁਝ ਦੇ ਵਿੱਚ ਸਭ ਤੋਂ ਅਹਿਮ ਮਸਲਾ ਕਿਸਾਨਾਂ ਦਾ ਸੀਗਾ, ਉਹਨਾਂ ਦੀ ਕਰਜ਼ ਮਾਫੀ ਦਾ ਸੀਗਾ, ਰੋਜ਼ਗਾਰ ਮੁਹੱਈਆ ਕਰਾਉਣ ਦਾ ਮੁੱਦਾ ਸਭ ਤੋਂ ਜ਼ਿਆਦਾ ਭਖਦਾ ਸੀਗਾ, ਸਿੱਖਿਆ ਦੇ ਮਿਆਰ ਨੂੰ ਵਧਾਉਣ ਦੇ ਲਈ, ਸਿੱਖਿਆ ਦੇ ਮਿਆਰ ਨੂੰ ਇਸ ਤਰੀਕੇ ਨਾਲ ਕਦਰ ਕਰਨ ਦੇ ਲਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਬੱਚਾ ਜਿਹੜਾ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਜਿਹੜਾ ਰਹਿੰਦਾ, ਸ਼ਹਿਰਾਂ ਦੇ ਵਿੱਚ ਜਿਹੜਾ ਰਹਿੰਦਾ, ਉਹ ਪੜ੍ਹਿਆ ਲਿਖਿਆ ਹੋਵੇ। ਇਹ ਮੁੱਦਾ ਅਹਿਮ ਰਿਹਾ ਸੀਗਾ। ਰੋਜ਼ਗਾਰ ਦਾ ਜਿਹੜਾ ਸਾਧਨ ਹੈਗਾ ਉਹ ਕਿਵੇਂ ਵਧੇਗਾ, ਰੋਜ਼ਗਾਰ ਕਿਵੇਂ ਮੁਹੱਈਆ ਤੁਸੀਂ ਕਰਾਓਗੇ, ਇਹ ਮੁੱਦਾ ਭਖਿਆ ਸੀਗਾ। ਲੇਕਿਨ ਕਿਤੇ ਨਾ ਕਿਤੇ ਇਹਨਾਂ ਮੁੱਦਿਆਂ ਨੂੰ ਲੈ ਕੇ ਵੀ ਕਾਂਗਰਸ ਪਾਰਟੀ ਘਿਰਦੀ ਹੋਈ ਨਜ਼ਰ ਆਈ। ਸਾਲ 2018, ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਆਸ ਸੀਗੀ, ਉਹਨਾਂ ਤੋਂ ਅੱਜ ਵੀ ਆਸ ਹੈ। ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਜਿਹੜੀ ਤਿਆਰ ਕਰਕੇ ਜਸਟਿਸ ਰਣਜੀਤ ਸਿੰਘ ਨੇ ਦਿੱਤੀ ਹੈ, ਉਸ ਰਿਪੋਰਟ ਨੂੰ ਵੇਖ ਕੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਵੀ ਐਲਾਨ ਕੀਤਾ ਸੀਗਾ ਕਿ ਮੈਂ ਜ਼ਰੂਰ ਕੁਝ ਨਾ ਕੁਝ ਇੱਕ ਐਕਸ਼ਨ ਲਵਾਂਗਾ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਉੱਤੇ।
ਸੁਖਬੀਰ ਬਾਦਲ ਹੋਰਾਂ ਉੱਤੇ, ਪ੍ਰਕਾਸ਼ ਬਾਦਲ ਹੋਰਾਂ ਉੱਤੇ, ਲੇਕਿਨ ਹੋਇਆ ਕੀ ਐਂਡ ਆਫ ਦਾ ਡੇ? ਉਹ ਵੀ ਅੱਜ ਸਿੱਖ ਡਾਇਸਪੋਰਾ, ਪੰਜਾਬੀ ਭਾਈਚਾਰਾ ਜੋ ਵਿਦੇਸ਼ਾਂ ਦੇ ਵਿੱਚ ਵੱਸਦਾ, ਉਹ ਅੱਜ ਵੀ ਪੁੱਛਦਾ ਕੈਪਟਨ ਅਮਰਿੰਦਰ ਸਿੰਘ ਜੀ ਕਿਸਾਨਾਂ ਦਾ ਕੀ ਬਣਿਆ ਔਰ ਬਾਦਲਾਂ ਦਾ ਕੀ ਬਣਿਆ? ਹੁਣ ਮੈਂ ਗੱਲ ਕਰ ਲੈਂਦਾ ਆਮ ਆਦਮੀ ਪਾਰਟੀ ਦੀ। ਆਮ ਯਾਨੀ ਕਿ ਬਿਲਕੁਲ ਸਧਾਰਨ ਆਦਮੀ, ਸਧਾਰਨ ਵਿਅਕਤੀ ਅਤੇ ਪਾਰਟੀ 2014 ਦੇ ਵਿੱਚ ਇਹਨਾਂ ਜਜ਼ਬਾਤਾਂ ਨੂੰ ਲੈ ਕੇ ਹੋਂਦ ਦੇ ਵਿੱਚ ਆਈ ਸੀਗੀ, ਜਦ 4 ਸੀਟਾਂ ਲੋਕ ਸਭਾ ਪੰਜਾਬ ਦੇ ਲੋਕਾਂ ਨੇ ਹਿਮਾਇਤ ਕਰਕੇ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਭੇਜਿਆ ਸੀਗਾ ਕਿ ਆਸ ਹੈ ਆਮ ਆਦਮੀ ਪਾਰਟੀ ਤੋਂ ਇਹ ਪੰਜਾਬ ਦੀ ਹਿਮਾਇਤ ਕਰਨਗੇ, ਇਹ ਪੰਜਾਬ ਦੇ ਮੁੱਦਿਆਂ ਨੂੰ ਉੱਤੇ ਰੱਖਣਗੇ ਪਾਰਲੀਮੈਂਟ ਦੇ ਵਿੱਚ। ਧਰਮਵੀਰ ਗਾਂਧੀ, ਭਗਵੰਤ ਮਾਨ ਵਰਗੇ ਲੀਡਰਾਂ ਨੂੰ ਪਾਰਲੀਮੈਂਟ ਦੇ ਵਿੱਚ ਨੁਮਾਇੰਦਗੀ ਕਰਨ ਦੇ ਲਈ ਭੇਜਿਆ ਗਿਆ। ਸੁੱਚਾ ਸਿੰਘ ਛੋਟੇਪੁਰ ਨੂੰ ਕਮਾਨ ਦਿੱਤੀ ਗਈ, ਪਾਰਟੀ ਦਾ ਪ੍ਰਧਾਨ ਬਣਾਇਆ ਗਿਆ, ਫਿਰ ਲਾਇਆ ਵੀ ਗਿਆ। ਗੁਰਪ੍ਰੀਤ ਘੁੱਗੀ ਨੂੰ ਦਿੱਤੀ, ਪਾਰਟੀ ਦਾ ਪ੍ਰਧਾਨ ਬਣਾਇਆ ਗਿਆ, ਫਿਰ ਲਾਇਆ ਵੀ ਗਿਆ। ਸੁਖਪਾਲ ਖਹਿਰਾ ਨੂੰ ਦਿੱਤੀ, ਪਾਰਟੀ ਦਾ ਪ੍ਰਧਾਨ ਬਣਾਇਆ ਗਿਆ, ਲਾਇਆ ਵੀ ਗਿਆ। ਕਈ ਸਿਆਸੀ ਲੀਡਰਾਂ ਨੇ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ, ਇਹ ਵੀ ਇਲਜ਼ਾਮ ਆਮ ਆਦਮੀ ਪਾਰਟੀ ਨੇ ਲਾਏ। ਕੇਜਰੀਵਾਲ 2017 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਜੰਮ ਕੇ ਪ੍ਰਚਾਰ ਕਰਦੇ ਹਨ ਕਿ ਮੈਂ ਮਜੀਠੀਆ ਵਰਗੇ ਨੂੰ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਪੰਜਾਬ ਦੀ ਹਾਲਤ ਨੂੰ ਬੱਤਰ ਕੀਤਾ, ਮੈਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਾਂਗਾ। ਕੇਜਰੀਵਾਲ ਸਾਹਿਬ ਨੂੰ ਮਾਫ਼ੀ ਵੀ ਮੰਗਣੀ ਪਈ ਵਿਕਰਮ ਮਜੀਠੀਆ ਤੋਂ 2018। ਸੁਖਪਾਲ ਖਹਿਰਾ ਹੋਰਾਂ ਨੇ ਪੰਜਾਬ ਦੇ ਮਸਲਿਆਂ ਨੂੰ ਵੱਧ ਚੜ੍ਹ ਕੇ ਵਿਧਾਨ ਸਭਾ ਦੇ ਵਿੱਚ ਰੱਖਿਆ। ਗੌਰਤਲਬ ਹੈ ਸੁਖਪਾਲ ਖਹਿਰਾ ਦੀ ਆਵਾਜ਼ ਨੂੰ ਵੀ ਬੰਦ ਕੀਤਾ ਗਿਆ। ਹੁਣ ਸੁਖਪਾਲ ਖਹਿਰਾ ਨਵੀਂ ਪਾਰਟੀ ਦਾ ਐਲਾਨ ਜਿਹੜਾ ਮੀਡੀਆ ਦੇ ਵਿੱਚ ਸੁਰਖੀਆਂ ਚੱਲ ਰਹੀਆਂ ਉਹ ਵੀ ਕਰ ਸਕਦੇ ਹਨ। ਇੱਕ ਅਲਾਇੰਸ ਉਹ ਤਿਆਰ ਕਰ ਰਹੇ ਹਨ, 7 MLA ਉਹਨਾਂ ਦੇ ਨਾਲ ਚੱਲ ਰਹੇ ਹਨ। ਸਿਮਰਜੀਤ ਬੈਂਸ ਲੋਕ ਇਨਸਾਫ ਪਾਰਟੀ ਦੇ ਜਿਹੜੇ ਕਨਵੀਨਰ ਹਨ ਉਹਨਾਂ ਦੇ ਨਾਲ ਰਲ ਕੇ ਕੁਝ ਨਾ ਕੁਝ ਹੋ ਸਕਦਾ। ਇੱਕ ਪਾਸੇ ਬ੍ਰਹਮਪੁਰਾ ਨੇ ਆਪਣੀ ਪਾਰਟੀ ਤਿਆਰ ਕਰ ਲਈ ਹੈ, ਇੱਕ ਪਾਸੇ ਸੁਖਪਾਲ ਖਹਿਰਾ ਨੇ ਆਪਣੀ ਪਾਰਟੀ ਤਿਆਰ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਹੈ, ਤਾਂ ਹੁਣ ਇਹ ਚੌਥੀ ਔਰ ਪੰਜਵੀਂ ਪਾਰਟੀ ਆ ਗਈ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਆਪਣੇ ਹੀ ਲੀਡਰਾਂ ਨੂੰ ਲੈ ਕੇ, ਆਪਣੇ ਹੀ ਘਰ ਦੇ ਝਗੜਿਆਂ ਨੂੰ ਲੈ ਕੇ ਆਪ ਦਾ ਝਾੜੂ ਉਹਨਾਂ ਨੇ ਖੁਦ ਆਪ ਤੀਲਾ ਤੀਲਾ ਕੀਤਾ। ਸੰਨ 2018 ਮੁੱਦਾ ਕਿਉਂ ਕਰ ਰਹੇ ਹਾਂ ਅੱਜ ਅਸੀਂ? ਕਿਉਂ ਬਣਦਾ ਹੈ ਮੁੱਦਾ, ਮਸਲਾ ਕਿਉਂ ਬਣਦਾ ਹੈ? ਕਿ ਸਾਨੂੰ ਲੱਗਦਾ ਕਿ ਪੰਜਾਬ ਦੀ ਹਿਮਾਇਤ ਕਰਨ ਦੇ ਲਈ ਇਹ ਤਿੰਨੇ ਪਾਰਟੀਆਂ ਠੀਕ ਨੇ? ਵੱਖ ਵੱਖ ਜਥੇਬੰਦੀਆਂ ਜਿਹੜੀ ਵਿਸ਼ਵ ਭਰ ਦੇ ਵਿੱਚ ਵੱਸਦੀਆਂ ਹਨ, ਕਿ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਬਾਗਾਡੋਰ ਜਿਹਨਾਂ ਦੇ ਹੱਥ ਦੇ ਵਿੱਚ ਹੈ, ਇਹ ਉਸ ਪੰਜਾਬ ਨੂੰ ਸੋਨੇ ਦੀ ਚਿੜੀ ਵਰਗਾ ਪੰਜਾਬ ਬਣਾ ਦੇਣਗੇ? ਕਿ ਤੁਹਾਨੂੰ ਲੱਗਦਾ 2018 ਆਉਣ ਵਾਲਾ 2019 ਤਿੰਨੇ ਪਾਰਟੀਆਂ ਕਿੱਥੇ ਸਟੈਂਡ ਕਰਦੀਆਂ ਹਨ? ਮੈਂ ਅੱਜ ਜ਼ਰੂਰ ਤੁਹਾਡੇ ਤੋਂ ਪ੍ਰਤੀਕਰਮ ਲੈਣਾ ਚਾਹੁੰਦਾ। ਮੈਂ ਜ਼ਰੂਰ ਚਾਹੁੰਦਾ ਕਿ ਤੁਸੀਂ ਤਿੰਨੇ ਪਾਰਟੀਆਂ ਦੀ ਗੱਲ ਜਿਹੜੀ ਹੈ 2018 ਦੇ ਵਿੱਚ ਵੇਖੀ ਹੈ, ਉਹਨਾਂ ਦੀ ਵਿਚਾਰਧਾਰਾ ਦੇਖੀ ਹੈ। ਜੇਕਰ ਤੁਹਾਨੂੰ ਲੱਗਦਾ ਕਿ ਨਹੀਂ ਹਰਕੀਰਤ ਕੈਪਟਨ ਅਮਰਿੰਦਰ ਸਿੰਘ ਕੰਮ ਠੀਕ ਕਰ ਰਿਹਾ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਠੀਕ ਕੀਤਾ ਸੀਗਾ, ਜਾਂ ਫਿਰ ਆਮ ਆਦਮੀ ਪਾਰਟੀ ਨੂੰ ਮੌਕਾ ਮਿਲਣਾ ਚਾਹੀਦਾ, ਸੁਖਪਾਲ ਖਹਿਰਾ ਨਵੇਂ ਲੀਡਰ ਦੇ ਵਜੋਂ ਉਭਰ ਕੇ ਸਾਹਮਣੇ ਆ ਸਕਦੇ ਹਨ, HS ਫੁਲਕਾ ਨੂੰ ਰਿਜ਼ਾਈਨ ਕਿਉਂ ਦੇਣਾ ਪਿਆ? ਤਾਂ ਤੁਸੀਂ ਅੱਜ ਇਹ ਸਾਰੀ ਗੱਲਾਂ ਮੇਰੇ ਸਾਹਮਣੇ ਰੱਖ ਸਕਦੇ ਹੋ ਇਸੀ ਮੰਚ ਦੇ ਉੱਤੇ, ਜਿੱਥੇ ਕਰਾਂਗੇ ਅੱਜ ਅਸੀਂ ਤੁਹਾਡੇ ਨਾਲ ਅੱਜ ਦਾ ਮੁੱਦਾ ਬ੍ਰੇਕ ਤੋਂ ਉਸ ਪਾਰ।
ਤਾਂ ਦੋਸਤੋ ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਅੱਜ ਦਾ ਮੁੱਦਾ ਲੈ ਕੇ ਔਰ ਵਿਚਾਰ ਅੱਜ ਅਸੀਂ ਕਰ ਰਹੇ ਹਾਂ ਸਿਆਸੀ ਮਸਲੇ ਕਿਹੜੇ ਕਿਹੜੇ ਪੱਖੇ ਪੰਜਾਬ ਦੇ ਵਿੱਚ ਤਿੰਨੇ ਪਾਰਟੀਆਂ ਕਿੱਥੇ ਅੱਜ ਸਟੈਂਡ ਕਰਦੀਆਂ ਸਾਲ ਖਤਮ ਹੋਣ ਵਾਲਾ 2018 ਖਤਮ ਹੋਣ ਵਾਲਾ 2019 ਆਉਣ ਵਾਲਾ ਕੀ ਤੁਹਾਨੂੰ ਨਵੀਂ ਉਮੀਦਾਂ ਹੈਗੀਆਂ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਇਹ ਨਵੀਂ ਨਵੀਂ ਗੱਲਾਂ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਵੇਖਣ ਨੂੰ ਸਾਨੂੰ ਮਿਲ ਸਕਦੀਆਂ ਹਨ ਜਾਂ ਫਿਰ ਤੁਸੀਂ ਵੇਖਣਾ ਚਾਹੁੰਦੇ ਹੋ ਔਰ ਕੀ ਤੁਸੀਂ ਵੇਖਿਆ ਅੱਜ ਇਸ ਨੂੰ ਲੈ ਕੇ ਤੁਸੀਂ ਆਪਣੇ ਪ੍ਰਤੀਕਰਮ ਮੇਰੇ ਨਾਲ ਸਾਂਝੇ ਕਰੋਗੇ ਅਤੇ ਮੇਰੇ ਨਾਲ ਕਾਫੀ ਸਾਰੇ ਕਾਲਰਸ ਇਸ ਟਾਈਮ ਚੁਣਨੇ ਸ਼ੁਰੂ ਹੋ ਚੁੱਕੇ ਹਨ ਅਤੇ ਮੈਂ ਉਹਨਾਂ ਨੂੰ ਵੀ ਦਰਖਾਸਤ ਕਰਦਾ ਸਾਰੇ ਮੇਰੇ ਦਰਸ਼ਕਾਂ ਨੂੰ ਜਿਹੜੇ ਇਸ ਟਾਈਮ ਸਾਨੂੰ ਵੇਖ ਰਹੇ ਨੇ ਹੇਠ ਲਿਖੇ ਨੰਬਰ ਦੇ ਉੱਤੇ ਤੁਸੀਂ ਵੀ ਸਾਨੂੰ ਕਾਲ ਕਰ ਸਕਦੇ ਹੋ ਮੈਂ ਵੀ ਤੁਹਾਡੀ ਕਾਲ ਜ਼ਰੂਰ ਲੈਣਾ ਚਾਹੁੰਦਾ ਔਰ ਜ਼ਰੂਰ ਜਾਣਾ ਚਾਹੁੰਦਾ ਕਿਉਂਕਿ 2018 ਉਹ ਰਿਹਾ ਜਿੱਥੇ ਨਵੇਂ ਨਵੇਂ ਅਪ ਐਂਡ ਡਾਊਨਸ ਨਵੇਂ ਨਵੇਂ ਮੁੱਦੇ ਸਾਨੂੰ ਵੇਖਣ ਨੂੰ ਮਿਲੇ ਨਵੀਆਂ ਨਵੀਆਂ ਗੱਲਾਂ ਸਾਨੂੰ ਇੱਥੇ ਸੁਣਨ ਨੂੰ ਮਿਲੀਆਂ ਕਰਤਾਰਪੁਰ ਲਾਂਘਾ ਬੜਾ ਸਭ ਤੋਂ ਵੱਡਾ ਮਸਲਾ ਰਿਹਾ ਲੇਕਿਨ ਮੈਂ ਦਰਸ਼ਕਾਂ ਨੂੰ ਇੱਕ ਜਾਣਕਾਰੀ ਹੋਰ ਵੀ ਦੇ ਦੇਵਾਂ ਕਿ ਪੰਜਾਬ ਸਾਹਿਬ ਦੇ ਵੀ ਹੁਣ ਦਰਸ਼ਨ ਕਰਨ ਦੀ ਕਵਾਇਦ ਜਿਹੜੀ ਹੈ ਪਾਕਿਸਤਾਨ ਦੇ ਵੱਲੋਂ ਉੱਥੋਂ ਉਹ ਵੀ ਸ਼ੁਰੂ ਹੋ ਚੁੱਕੀ ਹੈ ਇਹ ਬਿਆਨ ਜਾਰੀ ਕੀਤਾ ਗਿਆ ਮੀਡੀਆ ਦੇ ਵਿੱਚ ਇਹ ਵੀ ਸੁਰਖੀਆਂ ਸੁਣਨ ਨੂੰ ਮਿਲ ਰਹੀਆਂ ਹਨ ਲੇਕਿਨ ਕੀ ਅਪਡੇਟ ਹੈ ਓਥੈਂਟੀਕੇਟ ਕਰਕੇ ਉਹ ਵੀ ਸਾਡੀ ਟੀਮ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਏਗੀ ਲੇਕਿਨ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੀ ਪੋਲੀਟਿਕਸ 2018 ਦੇ ਵਿੱਚ ਕਿਸ ਤਰੀਕੇ ਨਾਲ ਰਹੀ ਤੁਹਾਨੂੰ ਲੱਗਦਾ ਕਿ 2019 ਦੇ ਵਿੱਚ ਵੀ ਇਹੀ ਸਭ ਕੁਝ ਵੇਖਣ ਨੂੰ ਮਿਲੇਗਾ ਕੁਝ ਸੁਧਰਿਆ ਨਹੀਂ ਜਾ ਸਕਦਾ ਕਿ ਤੁਹਾਨੂੰ ਲੱਗਦਾ ਕਿ ਜਿਹੜੀ ਨਵੇਂ ਛੋਟੇ ਦਲ ਜਿਹੜੇ ਸ਼ੁਰੂ ਹੋਏ ਨੇ ਉਭਰਨੇ ਸ਼ੁਰੂ ਹੋਏ ਹਨ ਉਹਨਾਂ ਤੋਂ ਆਸ ਹੈਗੀ ਹੈ ਜਾਂ ਫਿਰ ਜਿਹੜੇ ਟਕਸਾਲੀ ਆਗੂ ਹੁਣ ਸਿੱਧਾ ਵਿਰੋਧ ਕਰਨ ਲੱਗ ਪਏ ਨੇ ਉਹਨਾਂ ਦੀ ਮਤ ਲੱਗਦਾ ਉਹਨਾਂ ਦੇ ਕੋਲ ਆ ਗਈ ਹੈ ਕਿਉਂਕਿ ਉਹਨਾਂ ਨੇ ਸੀਨੀਅਰ ਲੀਡਰਸ਼ਿਪ ਨੂੰ ਸਿੱਧਾ ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ ਔਰ ਕਈ ਛੱਡ ਕੇ ਵੀ ਚਲੇ ਗਏ ਹਨ ਇਹ ਲੱਗਦਾ ਕਿ ਹੁਣ ਹਾਲਾਤ ਸੁਧਰ ਸਕਦੇ ਹਨ ਅਗਰ ਨਵੀਂ ਜਿਹੜੀ ਹੈ ਛੋਟੇ ਸਿਆਸੀ ਦਲ ਹਨ ਅਗਰ ਇਹਨਾਂ ਦੇ ਅੰਦਰ ਉਹ ਜਜ਼ਬਾਤ ਉਹ ਉਹਨਾਂ ਦੇ ਅੰਦਰ ਓਨੈਸਟੀ ਅਗਰ ਵੇਖਣ ਨੂੰ ਮਿਲਦੀ ਹੈ ਤਾਂ ਕਿੱਥੇ ਨਾ ਕਿੱਥੇ ਜਿਹੜੀ ਕਵਾਇਦ ਪੰਜਾਬ ਨੂੰ ਸੁਧਾਰਨ ਦੀ ਹੈ ਉਹ ਹੋ ਸਕਦੀ ਹੈ ਤੁਸੀਂ ਕਾਲ ਕਰਕੇ ਆਪਣੇ ਪ੍ਰਤੀਕਰਮ ਮੇਰੇ ਨਾਲ ਹੇਠ ਲਿਖੇ ਨੰਬਰ ਦੇ ਉੱਤੇ ਸਾਂਝੇ ਕਰ ਸਕਦੇ ਹੋ ਔਰ ਕਾਫੀ ਸਾਰੇ ਕਾਲਰ ਸਿਸਟਮ ਜੁੜਨੇ ਸ਼ੁਰੂ ਹੋ ਗਏ ਹਨ ਲੈਣੇ ਆਪਾਂ ਆਪਣੇ ਦਰਸ਼ਕਾਂ ਦੀ ਕਾਲ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕੁਝ ਵਿਚਾਰ ਉਹ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਨ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਅਲਵਾਈ ਸਾਹਿਬ ਸਤਿ ਸ਼੍ਰੀ ਅਕਾਲ ਮੈਂ ਇੱਥੇ ਕਮੈਂਟਰੀ ਬੋਲਦਾ ਤੇ ਮੇਰੇ ਖਿਆਲ ਮੇਰੀ ਲੈਟਰੀ ਪਹਿਲਾਂ ਲੱਗ ਗਈ ਆ ਜੀ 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 ਮਜ਼ਾ ਇਹ ਆ ਵੀ ਜੋ ਵੀ ਤੁਸੀਂ ਮੁੱਦੇ ਦੱਸੇ ਪਾਰਟੀਆਂ ਵੀ ਦੱਸਿਆ ਮੈਂ ਵੀ ਇੰਡੀਆ ਬੜਾ ਲੰਮਾ ਸਮਾਂ ਗੁਜ਼ਾਰਿਆ ਜੀ ਜੀ ਤੇ ਇੰਨਾ ਸਮਾਂ ਮੇਰੇ ਖਿਆਲ ਮੈਂ ਗੁਜ਼ਾਰਿਆ ਬਾਹਰ ਇੱਕ ਤੁਹਾਡੀ ਉਮਰ ਤੋਂ ਜ਼ਿਆਦਾ ਹੋ ਗਿਆ ਜੀ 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 ਉੱਥੇ ਕੁਛ ਵੀ ਨਹੀਂ ਹੋਣਾ ਜੀ ਕੋਈ ਕਿਸੇ ਨੂੰ ਨਾ ਕੈਪਟਨ ਨੂੰ ਕੋਈ ਚਿੰਤਾ ਨਾ ਬਾਦਲ ਨੂੰ ਚਿੰਤਾ ਨਾ ਕੇਜਰੀਵਾਲ ਨੂੰ ਉੱਥੇ ਆਪਣੀ ਆਪਣੀ ਚਿੰਤਾ ਹੈ ਜੀ ਆਪਣਾ ਆਪਣਾ ਮਤਲਬ ਤੁਹਾਨੂੰ ਲੱਗਦਾ ਜਦੋਂ ਕਰਪਸ਼ਨ ਦਾ ਬੋਲਬਾਲਾ ਜਿਵੇਂ ਇੰਡੀਆ ਪਾਕਿਸਤਾਨ ਬੰਗਲਾਦੇਸ਼ ਤੇ ਉੱਥੇ ਕੁਛ ਵੀ ਨਹੀਂ ਹੋ ਰਿਹਾ ਜੀ ਉੱਥੇ ਜੇ ਤੁਸੀਂ ਸੋਚੋ ਨਾ ਕੱਲ੍ਹ ਨੂੰ ਸੁਧਾਰ ਹੋ ਜਾਏਗਾ ਜੀ ਕਿਸਾਨਾਂ ਦੇ ਫੁਲਕਸ਼ੀਆਂ ਬੰਦ ਹੋ ਜਾਣਗੀਆਂ ਕਿਸਾਨਾਂ ਦੇ ਮਤਲਬ ਕਿ ਮਿੱਲਾਂ ਦਾ ਮਸਲਾ ਹੱਲ ਹੋ ਜਾਏਗਾ ਬੱਚਿਆਂ ਨੂੰ ਰੁਜ਼ਗਾਰ ਮਿਲ ਜਾਏਗਾ ਬਿਲਕੁਲ ਨਹੀਂ ਮਿਲੂਗਾ ਉਹ ਕੀ ਜ਼ਰੂਰਤ ਹੈ ਉਹ ਤਾਂ ਆਪਾਂ ਚਾਰ ਦਿਨ ਉਹਦੇ ਪੈਸੇ ਇਕੱਠੇ ਕਰਦੇ ਚੱਲਦੇ ਬਣਦੇ ਆ ਤੇ ਇਹ ਤੁਸੀਂ 19 ਵਿੱਚ ਵੀ ਵੇਖਿਓ 20 ਚ ਦੇਖੋ 21 ਦੇਖੋ ਅਸੀਂ ਤੁਹਾਡਾ ਪ੍ਰੋਗਰਾਮ ਸੁਣਦੇ ਰਹਿਣਾ ਆ ਕੁਛ ਵੀ ਨਹੀਂ ਹੋਣਾ ਤੇ ਤੁਹਾਨੂੰ ਲੱਗਦਾ ਹੈ ਕੇਬੀਸੀ ਆਸ਼ਾਵਾਦੀ ਕੇਬੀਸੀ ਕੁਝ ਨਹੀਂ ਕਰ ਪਾਏਗੀ ਨਹੀਂ ਜੀ ਕਾਂਗਰਸ ਨੇ ਕੀ ਕੀਤਾ ਜੀ ਜੀ ਕਾਂਗਰਸ ਪਿਛਲੇ 17 ਵਰਿਆਂ ਵਿੱਚ ਕਾਂਗਰਸ ਉੱਪਰ ਰਹੀ ਆ ਜਿਹਦੇ ਵਿੱਚ 15-20 ਸਾਲ ਅਕਾਲੀਆਂ ਚਾਂਸ ਮਿਲਿਆ 50 ਕਾਂਗਰਸ ਮਿਲਿਆ ਕਾਂਗਰਸ ਨੇ ਕੀ ਕੀਤਾ ਜੀ ਕੋਈ ਜ਼ਰੂਰਤ ਨਹੀਂ ਸਮਝੀ ਹੈ ਮੈਂ ਮਤਲਬ ਕਿ ਬਹੁਤ ਜ਼ਿਆਦਾ ਦੇਰ ਹੋ ਗਈ ਹੈ ਇੱਥੇ ਰਹਿੰਦਿਆਂ ਨੂੰ ਅਤੇ ਅਸੀਂ ਰਹਿ ਕੇ ਵਾਰ ਵਾਰ ਜਾ ਕੇ ਦੇਖਿਆ ਉੱਥੇ ਕਿਸੇ ਵੀ ਚੀਜ਼ ਦੀ ਆਸ ਰੱਖਣੀ ਗਲਤ ਆ ਮੈਂ ਦਰਸ਼ਕਾਂ ਨੂੰ ਜ਼ਰੂਰ ਦੱਸ ਦੇਵਾਂ ਮੈਂ ਕੇਬੀਸੀ ਕਹਿ ਰਿਹਾ ਜੀ ਕੇਜਰੀਵਾਲ ਬਾਦਲ ਐਂਡ ਕੈਪਟਨ ਕੇਬੀਸੀ ਇਹ ਜਿਹੜੀ ਤਿੰਨੇ ਪਾਰਟੀਆਂ ਦੇ ਵੱਖ ਵੱਖ ਜਿਹੜੇ ਕਨਵੀਨਰ ਹਨ ਕਿ ਇਹ ਕੁਝ ਕਰ ਪਾਉਣਗੇ ਨਹੀਂ ਕਰ ਪਾਉਣਗੇ ਜਾਂ ਫਿਰ ਜਿਹੜਾ ਐਸ ਔਰ ਬੀ ਐਸ ਸਾਹਮਣੇ ਆ ਗਿਆ ਯਾਨੀ ਕਿ ਸੁਖਪਾਲ ਖਹਿਰਾ ਔਰ ਬ੍ਰਹਮਪੁਰਾ ਦੇਖੋ ਇਹਨਾਂ ਸਰ ਜ਼ਰੂਰਤ ਹੀ ਨਹੀਂ ਹੈ ਇਹਨਾਂ ਕੀ ਲੋੜ ਹੈ ਤਾਂ ਆਪਣੇ ਪੈਸੇ ਇਕੱਠੇ ਕਰਨੇ ਆ ਜੀ ਜੀ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ ਅੱਗੇ ਕਹਿੰਦੇ ਸੀ ਜੀ ਰੇਤਾ ਨਿਕਲਦਾ ਆ ਮੱਝੀ ਨਿਕਲਦੀ ਆ ਇੱਥੋਂ ਉਹ ਨਿਕਲਦਾ ਆ ਇੱਥੋਂ ਰੋਡਾਂ ਤੇ ਟੋਲ ਲੱਗਦਾ ਆ ਉੱਥੇ ਕੋਈ ਚੀਜ਼ ਬੰਦ ਹੋਈ ਆ ਤੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਝੰਡਿਆਂ ਦੇ ਰੰਗ ਬਦਲੇ ਹਨ ਲੇਕਿਨ ਪੱਗਾਂ ਦੇ ਰੰਗ ਬਦਲੇ ਹਨ ਲੇਕਿਨ ਹਾਲਾਤ ਜਿਹੜੇ ਨੇ ਉਹ ਉੱਥੇ ਦੇ ਉੱਥੇ ਹੀ ਨੇ ਨਹੀਂ ਜੀ ਰੰਗ ਉਹ ਵੀ ਰਹੇ ਤਾਂ ਕੋਈ ਫਰਕ ਨਹੀਂ ਪੈਂਦਾ ਅਕਾਲੀਆਂ ਨੀਲੀ ਭਾਗੀ ਨੇ ਅਕਾਲੀਆਂ ਚਿੱਟੀ ਨਹੀਂ ਬਣਨੀ ਤੇ ਕਾਂਗਰਸ ਦੇ ਨੀਲੀ ਬਣਨੀ ਹੈ ਇਹ ਸਿਰਫ ਲੋਕਾਂ ਨੂੰ ਭੁਲੇਖਾ ਰਹਿੰਦਾ ਆ ਕਿ ਖਲਿਆ ਕੀ ਹੋ ਜਾਣਾ ਹੁੰਦਾ ਕੀ ਹੈ ਕਿ ਹੁਣ ਪੰਚਾਇਤੀ ਚੋਣ ਹੋ ਜਾਣ ਸਾਡੇ ਲੀਡਰਾਂ ਦੇ ਕੋਲੋਂ ਜਿਹੜੀਆਂ ਪਿੰਡਾਂ ਦੇ ਜ਼ਿਆਦਾ ਲੋਕ ਆ ਜਿਹੜੀਆਂ ਪੰਚਾਇਤਾਂ ਆ ਉਹ ਥੋੜੇ ਜਿਹੇ ਬੰਦਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਕਰ ਰਹੀ ਹੈ
ਨਹੀਂ ਪਰ ਤੁਸੀਂ ਦੇਖੋ ਹਾਈ ਕੋਰਟ ਵਿੱਚ ਅੱਜ ਨਿਊਜ਼ ਦੇ ਵਿੱਚ ਸੀ ਕਿ ਹਾਈ ਕੋਰਟ 'ਚ ਉਹਨਾਂ ਨੇ ਮਤਲਬ ਰੈਗਨਾਈਜ਼ ਕੀਤਾ ਕਿ ਧੱਕਾ ਹੋ ਰਿਹਾ ਜੀ, ਠੀਕ ਹੈ ਨਾ। ਇਹ ਤਾਂ ਨਹੀਂ ਕਹਿ ਸਕਦੇ ਕਿ ਹਾਈ ਕੋਰਟ ਵਾਲੇ ਵੀ ਰਿਸ਼ਵਤ ਲੈ ਰਹੇ ਆ ਜੀ। ਜਦੋਂ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਵਰੀ ਕਰਨ ਦੀ ਲੋੜ ਨੇ, ਕਿਉਂਕਿ ਅਸੀਂ ਉਸ ਮੁਲਕ ਤੋਂ ਬਹੁਤ ਦੂਰ ਆ ਗਏ ਆ ਜੀ ਜੀ ਜੀ। ਅਸੀਂ ਉੱਥੇ ਵਾਪਸ ਕਦੇ ਨਹੀਂ ਜਾਣਾ, ਮੇਰੇ ਬੱਚੇ ਨੇ ਜਾਣਾ ਜੀ। ਇਸ ਕਰਕੇ ਸਾਨੂੰ ਸੋਚਣ ਦੀ ਲੋੜ ਨਹੀਂ ਹੈ ਕਿ ਅਸੀਂ ਇਹ ਸਿਰਫ ਮੁੱਦੇ ਸਾਡੇ ਕੋਲ ਰਹਿ ਜਾਣੇ ਆ ਤੇ ਇਹਦਾ ਹੱਲ ਨਹੀਂ ਕੋਈ ਹੋਣਾ ਹੈ ਜੀ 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 ਜੀ। ਕਿਉਂਕਿ ਸਟੇਟ ਨੂੰ ਕੋਈ ਚਿੰਤਾ ਨਹੀਂ ਹੈ। ਹੁਣ ਦੇਖੋ ਚਾਈਨਾ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਬਣ ਕੇ ਇੱਥੇ ਆਉਂਦੀਆਂ ਆ ਜਿਹਨਾਂ ਦੀ ਕੀਮਤ ਕਿਸੇ 50 ਪੈਸੇ ਹੁੰਦੀ, ਕਿਸੇ ਪੌਂਡ ਹੁੰਦੀ ਆ ਜੀ। ਉਹ ਚੀਜ਼ਾਂ ਸਾਡੇ ਮੁਲਕ ਵਿੱਚ ਪੈਦਾ ਹੋ ਸਕਦੀਆਂ ਜੀ, ਪਰ ਉਹ ਜਿਹੜੀ ਇੱਥੇ 50 ਪੈਸੇ ਦੀ ਚੀਜ਼ ਵਿਕਦੀ ਆ ਉੱਥੇ 100 ਰੁਪਏ ਦੀ ਵਿਕਦੀ ਆ। ਉੱਥੇ ਲੋਕਾਂ ਨੂੰ ਮਤਲਬ ਹੈ ਕਿ ਬਲੈਕਮੇਲ ਕਰ ਰਿਹਾ, ਮਤਲਬ ਹੈ ਕਿ ਜਿਹੜਾ ਜਿਹੜੀ ਮਾਰਕੀਟ ਆ ਗੌਰਮੈਂਟ ਨੂੰ ਕੋਈ ਚਿੰਤਾ ਨਹੀਂ ਜੀ। ਢੇਰ ਸਾਰੀਆਂ ਸ਼ੁਭਕਾਮਨਾਵਾਂ। ਮੇਰੇ ਨਾਲ ਹੋਰ ਵੀ ਬੜੇ ਸਾਰੇ ਕਾਲਰਸ ਨੇ। ਹੈਲੋ, ਸਤਿ ਸ੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਜੀ ਕੌਣ ਬੋਲ ਰਹੇ ਹੋ ਜੀ, ਕਿੱਥੋਂ ਬੋਲ ਰਹੇ ਹੋ? ਸਤਿ ਸ੍ਰੀ ਅਕਾਲ ਜੀ, ਮੈਂ ਜਗੀਰ ਸਿੰਘ ਬੋਲ ਰਿਹਾ ਜੀ, ਬਰਮਿੰਘਮ ਤੋਂ। ਜੀ ਜਗੀਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਭਾਜੀ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਵੇਂ ਤੁਸੀਂ ਕਹਿੰਦੇ ਕਿ ਇਹ ਲੀਡਰ ਸਾਡੇ ਕੁਛ ਵੀ ਕਰਨਗੇ ਜੀ, ਇਹਨਾਂ ਸਾਡੇ ਲੀਡਰ ਨੇ ਕੁਛ ਨਹੀਂ ਕਰਨਾ ਜੀ। ਜੇ ਇਹ ਕਿਸਾਨਾਂ ਲਈ ਕੁਛ ਸੋਚਣਾ ਚਾਹੁਣ ਤੇ ਇਹ ਮਿੱਲਾਂ ਵਾਲਿਆਂ ਨੇ ਜ਼ਿਆਦਾ ਕਿਸਾਨਾਂ ਦੇ ਪੈਸੇ ਦੇਣੇ ਜੀ। ਇਹਨਾਂ ਦੇ ਵਿੱਚ ਵੱਡੇ ਵੱਡੇ ਕਾਂਗਰਸ ਦੇ ਲੀਡਰ, ਵੱਡੇ ਵੱਡੇ ਆਪਣੇ ਅਕਾਲੀਆਂ ਦੇ ਲੀਡਰ ਜੀ। ਤੁਹਾਨੂੰ ਭਾਈ ਸਾਹਿਬ ਲੱਗਦਾ ਕਿ ਇਹਨਾਂ ਨੇ ਪੂਰੀ ਉਮਰ ਜਦ ਤੱਕ ਜਦ ਤੋਂ ਸਿਆਸਤ ਸ਼ੁਰੂ ਕੀਤੀ ਹੈ ਆਪਣਾ ਹੀ ਘਰ ਬਣਾਇਆ? ਆਪਣੇ ਘਰ ਬਣਨੇ, ਸਾਡਾ ਕੁਛ, ਅਸੀਂ ਮੈਂ ਕਿਸਾਨ ਫੈਮਿਲੀ ਤੋਂ ਬਿਲੋਂਗ ਕਰਦਾ ਜੀ, ਆ ਸਾਡਾ ਕੁਛ ਨਹੀਂ, ਆਪਾਂ ਨੰਗੇ ਪੈਰੀ ਹਾਲੀ ਵਾਉਣੇ ਆ, ਸਾਡਾ ਕੁਛ ਨਹੀਂ ਹੋਣਾ, ਸਿਰਫ ਗੱਲਾਂ ਹੀ ਹੋਣੀਆਂ ਇਹਨਾਂ ਨੇ ਆਪਣੇ ਘਰ ਤੱਕ ਜੀ। ਤੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਹ ਤਾਂ ਪਿੱਠ ਥਪਾ ਥਪਾ ਕੇ ਕਹਿੰਦੇ ਨੇ ਕਿ ਸਾਡੀ ਬਹੁਤ ਵੱਡੀ ਦੇਣ ਹੈ ਕਿਸਾਨਾਂ ਦੇ ਲਈ, ਅਸੀਂ ਸੰਗਤ ਦਰਸ਼ਨ ਕਰ ਕਰਕੇ ਕਿੰਨੇ ਚੱਕ ਦੇ ਕੇ ਆਏ ਆ ਪਿੰਡਾਂ ਦੇ ਵਿੱਚ, ਦਸਾਂ ਸਾਲਾਂ ਕੀ ਕਰ ਲਿਆ ਇਹਨਾਂ ਨੇ? ਉਹ ਤਾਂ ਆਪਣੀ ਪਿੱਠ ਥਪਾ ਥਪਾ ਕੇ ਆਪਣੇ ਆਪ ਨੂੰ ਕਹਿੰਦੇ ਨੇ, ਦਸਾਂ ਸਾਲਾਂ ਵਿੱਚ ਕੀ ਕੀਤਾ ਉਹਨਾਂ ਨੇ? ਕੁਛ ਨਹੀਂ ਕੀਤਾ, ਨਾ ਉਹਨਾਂ ਨੇ ਕਰਨਾ, ਨਾ ਕੇਜਰੀਵਾਲ। ਕੇਜਰੀਵਾਲ ਤਾਂ ਪੰਜਾਬ 'ਚ ਵੜੂਗਾ, ਮੁੱਦੇ ਮਾਫੀਆ ਮੰਗਣ ਲੱਗ ਪੈਂਦਾ ਹੈ ਜੀ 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 ਜੀ। ਤੇ ਜਿਹੜੇ ਅਕਾਲੀ ਆਪਣੇ ਕਾਂਗਰਸੀ ਕਾਂਗਰਸੀ ਆਪਣੇ ਝੋਲੇ ਭਰੀ ਜਾਂਦੇ ਆ, ਲੁੱਟ ਲਓ ਪੰਜਾਬ ਨੂੰ, ਜਿੰਨਾ ਲੁੱਟਣਾ ਵੀਰੋ, ਇਹ ਇਹਨਾਂ ਦਾ ਇਹੀ ਆ। ਤੇ ਤੁਹਾਨੂੰ ਲੱਗਦਾ ਕਿ ਹੁਣ ਜਿਹੜੇ ਨਵੇਂ ਸਿਆਸੀ ਦਲ ਪੰਜਾਬ ਦੇ ਵਿੱਚ ਹੁਣ ਉਭਰ ਕੇ ਆ ਰਹੇ ਨੇ ਸਾਹਮਣੇ, ਉਹਨਾਂ ਤੋਂ ਕੁਝ ਆਸ ਰੱਖੀ ਜਾ ਸਕਦੀ ਹੈ? ਕੁਛ ਨਹੀਂ ਜੀ, ਸਭ ਨੇ ਆਪੋ ਆਪਣੇ ਘਰ ਭਰਨੇ ਨੇ, ਗਰੀਬ ਦਾ ਕਿਸੇ ਨੇ ਨਹੀਂ ਸੋਚਣਾ। ਜਿਹੜੇ ਹੁਣ ਏਡੇ ਵੱਡੇ ਬੁੱਤ ਬਣਾ ਰਹੇ ਨੇ, ਕਿਤੇ ਸ਼ਿਵਾ ਜੀ ਦਾ ਬੁੱਤ ਬਣਾ ਲਓ, ਇਹ ਕੀ ਵੱਡੇ ਵੱਡੇ ਹਸਪੀਟਲ ਹੀ ਬਣ ਸਕਦੇ ਗਰੀਬ ਵਾਸਤੇ? ਜੀ ਜੀ ਜੀ, ਜਿਹੜੇ ਕਰੋੜਾਂ ਰੁਪਈਏ ਬਾਹਰ ਇੱਧਰ ਉੱਧਰ ਖਰਚੇ ਜਾ ਸਕਦੇ, ਇੱਕ ਕਿਸੇ ਪਿੰਡ ਦੇ ਵਿੱਚ, ਕਿਸੇ ਵੱਡੇ ਸ਼ਹਿਰ ਦੇ ਵਿੱਚ ਕੋਈ ਵੱਡਾ ਹਸਪੀਟਲ ਬਣਾ ਦਿੱਤਾ ਜਾਵੇ। ਬਿਲਕੁਲ, ਮੈਂ ਇਹ ਪੜ੍ਹ ਰਿਹਾ ਸੀਗਾ ਜੀ ਕਿ ਕੈਂਸਰ ਹਸਪੀਟਲ ਦੀ ਇਸ ਟਾਈਮ ਬਹੁਤ ਸਖਤ ਲੋੜ ਹੈਗੀ ਆ ਪੰਜਾਬ ਦੇ ਵਿੱਚ, ਖਾਸ ਤੌਰ ਤੇ ਬਠਿੰਡਾ ਦੇ ਵਿੱਚ ਜੀ। ਇੱਕ ਵਾਰੀ ਦਿਲੋਂ, ਇੱਕ ਵਾਰੀ ਆਪਣੇ ਦਿਲ ਤੇ ਹੱਥ ਰੱਖ ਕੇ ਹਰਿਮੰਦਰ ਸਾਹਿਬ ਦੇ ਜਿਹੜੇ ਵੱਡੇ ਵੱਡੇ ਇਹ ਬਣਦੇ ਆ ਨਾ, ਵੀ ਅਸੀਂ ਸ਼੍ਰੋਮਣੀ ਕਮੇਟੀ ਦਲ ਦੇ ਪ੍ਰਧਾਨ ਆ, ਯੇ ਹਾਂ ਉਹ ਹਾਂ ਜੀ, ਇੱਕ ਵਾਰੀ ਆਪਣੇ ਦਿਲ ਤੇ ਹੱਥ ਰੱਖ ਕੇ ਕਰਦੇ ਆ, NRI ਵੀਰ ਇੰਨਾ ਪੈਸਾ ਦੇ ਦੇਣਗੇ ਨਾ ਜੀ, ਕਿ ਉੱਥੇ ਇੱਕ ਨਹੀਂ ਦੋ ਦੋ ਹਸਪਤਾਲ ਬਣਾ ਦੇਣਗੇ ਕੈਂਸਰ ਦੇ। ਇਹ ਕਿਸੇ ਚੀਜ਼ ਦੇ ਤਾਂ ਹੁਣ ਉੱਥੇ ਪਹਿਲਾਂ ਤਾਂ ਆਪਣਾ ਹਿੱਸਾ ਵਿੱਚ ਰੱਖਦੇ ਆ ਜੀ, ਕਿ ਸਾਨੂੰ ਕਿੰਨੇ ਦਉਂ, ਕਿ ਸਾਡੀ ਸਾਡੀ ਕਮਿਸ਼ਨ ਕੀ ਹੈ, ਕਮਿਸ਼ਨ ਸਾਨੂੰ ਦੇ ਕੇ ਫਿਰ ਅੱਗੇ ਵਧੋ ਜੋ ਵਧਾਉਣਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਉੱਥੇ ਆਪਾਂ ਕੀ ਉਮੀਦ ਰੱਖ ਸਕਦੇ ਹਾਂ? ਤੁਹਾਨੂੰ ਲੱਗਦਾ ਕਿ ਜਦ ਜਦ ਪੰਜਾਬੀਆਂ ਨੇ ਭਰੋਸਾ ਕੀਤਾ ਉਨੇ ਹੀ ਹਮੇਸ਼ਾ ਪਿੱਠ ਦੇ ਵਿੱਚ ਝਾਕੂ ਕੋਪਿਆ? ਪੰਜਾਬੀਆਂ ਦੇ ਸਾਡੇ ਆਪਣੇ ਜਿੰਨੇ ਵਰਕਿੰਗ ਕਲਾਸ ਬੰਦੇ ਆ, ਗਰੀਬ ਜਨਤਾ ਹੋ ਗਈ, ਕਿਸਾਨ ਭਰਾ ਸਭ ਤੋਂ ਗਰੀਬ ਇਸ ਟਾਈਮ ਤੇ। ਕਦੀ ਕੋਈ ਟਾਈਮ ਹੁੰਦਾ ਸੀ ਕਿ ਪੰਜਾਬ ਦੀ ਕਿਸਾਨੀ ਨੂੰ ਸਲਾਮ ਕੀਤੀ ਜਾਂਦੀ ਸੀ ਜੀ ਜੀ, ਅੱਜ ਉਹੀ ਕਿਸਾਨ ਵਿਚਾਰਾ ਰੋਲ ਰਿਹਾ ਜੀ। ਉਹੀ ਮੈਂ ਹਮੇਸ਼ਾ ਹਮੇਸ਼ਾ ਮੈਂ ਆਪਣੇ ਦਰਸ਼ਕਾਂ ਨੂੰ ਇਹ ਕਹਿੰਦਾ ਕਿ ਅਦਾਕਾਰ ਦਾ ਜਿਹੜਾ ਪੁੱਤ ਹੈ ਉਹ ਅਦਾਕਾਰ ਬਣਨਾ ਚਾਹੁੰਦਾ ਹੈ, ਡਾਕਟਰ ਦਾ ਪੁੱਤ ਡਾਕਟਰ ਬਣਨਾ ਚਾਹੁੰਦਾ ਹੈ, ਉਸ ਤੋਂ ਬਾਅਦ ਬਿਜ਼ਨਸਮੈਨ ਦਾ ਪੁੱਤ ਬਿਜ਼ਨਸਮੈਨ ਬਣਨਾ ਚਾਹੁੰਦਾ ਹੈ, ਵਪਾਰੀ ਦਾ ਮੁੰਡਾ ਜਿਹੜਾ ਵਪਾਰੀ ਬਣਨਾ ਚਾਹੁੰਦਾ ਹੈ, ਲੇਕਿਨ ਕਿਸਾਨ ਦਾ ਮੁੰਡਾ ਕਿਸਾਨ ਕਿਉਂ ਨਹੀਂ ਬਣਨਾ ਚਾਹੁੰਦਾ? ਮੈਂ ਹਮੇਸ਼ਾ ਇਹ ਸਵਾਲ ਪੁੱਛਦਾ ਨਾ ਸਿਆਸਤਦਾਨਾਂ ਤੋਂ, ਕੀ ਦੇਣ ਦਿੱਤੀ ਤੁਸੀਂ ਅੱਜ ਤੱਕ ਪੰਜਾਬ ਦੇ ਵਿੱਚ? ਇਹਦਾ ਕਾਰਨ ਇਹੀ ਹੈ ਕਿ ਡਾਕਟਰ ਦਾ ਪੁੱਤ ਡਾਕਟਰ ਤਾਂ ਬਣਨਾ ਚਾਹੁੰਦਾ, ਉਹਨੂੰ ਪਤਾ ਕਿ ਆਹ ਮੇਰਾ ਪੁੱਤ ਆਹ ਬੰਦਾ ਮਰਿਆ ਪਿਆ, ਇਹਨੂੰ ਮਸ਼ੀਨਾਂ ਲਾ ਦੇ, ਤੈਨੂੰ ਇੱਕ ਰਾਤ ਦੇ ਵਿੱਚ 3-3 ਲੱਖ ਰੁਪਈਆ ਬਣ ਜਾਣਾ।
ਜੀ ਝੂਠੀ ਜਿਹੜੀ ਮੇਰੇ ਡੈਡ ਨੇ ਤੋਂ ਹੀ ਮੈਂ 5 ਲੱਖ ਰੁਪਿਆ ਦੇ ਕੇ 25 ਨਵੰਬਰ ਨੂੰ ਮੇਰੇ ਡੈਡ ਦੀ ਡੈਥ ਹੋਈ ਆ ਜੀ ਹਸਪੀਟਲ ਵਾਲੇ ਨੇ ਇਦਾਂ ਕੀਤੀ ਆ ਵੈਂਟੀਲੇਟਰ ਤੇ ਲਾ ਦਿੱਤਾ ਸਾਨੂੰ 3 ਦਿਨ ਹੀ ਦੱਸਿਆ ਕਿ ਇਹ ਬੰਦਾ ਇਹ ਡੈਡ ਮੇਰੇ ਉਹਦੇ ਸਾਹ ਪੂਰੇ ਹੋ ਗਏ ਜਾਂ ਨਹੀਂ ਐਂਡ ਤੇ ਸਾਨੂੰ 3,42,000 ਦਾ ਬਿੱਲ ਬਣਾ ਕੇ ਦੇ ਦਿੱਤਾ ਲਓ ਜੀ ਤੇ ਜਦੋਂ ਮੇਰਾ ਇੱਕ ਮੁੰਡਾ ਡਾਕਟਰ ਫਰੈਂਡ ਸੀ ਹੁਣ ਮੈਂ ਹਸਪੀਟਲ ਦਾ ਨਾਮ ਵੀ ਲੈਣਾ ਆਈ ਵੀ ਨਵੇਂ ਸ਼ਹਿਰ ਦਾ ਹਸਪੀਟਲ ਜੀ ਤੇ ਜਦੋਂ ਅਸੀਂ ਉਹ ਬੰਦੇ ਨੂੰ ਸੱਦਿਆ ਉਹ ਕਹਿੰਦਾ ਭਾਜੀ 72 ਆਵਰ ਪਹਿਲਾਂ ਤੁਹਾਡੇ ਡੈਡ ਦੀ ਡੈਥ ਹੋ ਚੁੱਕੀ ਹੈ ਇਹਨਾਂ ਨੇ ਕਿਉਂ ਲਾਇਆ ਹੋਇਆ ਇੱਥੇ ਜੀ ਜੀ ਤੇ ਹੁਣ ਕੀ ਕਿਸਾਨ ਦਾ ਇੱਕ ਕਿਸਾਨ ਦਾ ਮੁੰਡਾ ਇੱਕ ਰਾਤ ਦੇ ਵਿੱਚ 24 ਘੰਟੇ 3,00,000 ਰੁਪਇਆ ਕਮਾ ਲਊਗਾ ਸਵਾਲ ਹੀ ਪਤਾ ਨਹੀਂ ਹੁੰਦਾ ਇਹਨਾਂ ਨੇ ਸਿਚੁਏਸ਼ਨ ਹੀ ਉਹ ਬਣਾ ਕੇ ਰੱਖ ਦਿੱਤੀ ਹੈ ਜੀ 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 ਬਿਲਕੁਲ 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 ਅਸੀਂ ਮੈਂ ਸਹਿਮਤ ਹਾਂ ਤੁਹਾਡੀ ਇਸ ਗੱਲ ਤੋਂ ਮਿਹਰਬਾਨੀ ਜੀ ਮਿਹਰਬਾਨੀ ਬਹੁਤ ਮਿਹਰਬਾਨੀ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਹੋਰ ਵੀ ਕਾਲਰਸ ਨੇ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਹੈਲੋ ਸਤਿ ਸ਼੍ਰੀ ਅਕਾਲ ਜੀ ਹੈਲੋ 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 ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਹੈਲੋ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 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 ਮੈਂ ਭੁਪਿੰਦਰ ਸਿੰਘ ਗੱਲ ਕਰ ਰਿਹਾ ਜੀ ਸਲਾਹ ਤੋਂ ਜੀ ਭੁਪਿੰਦਰ ਸਿੰਘ ਜੀ ਕਿਵੇਂ ਵੇਖ ਰਹੇ ਹੋ 2018 ਨੂੰ 2019 ਦੇ ਵਿੱਚ ਕੀ ਕੁਝ ਉਮੀਦਾਂ ਹੈਗੀਆਂ ਇਹਨਾਂ ਤੋਂ ਹੁਣ ਦੇਖੋ ਜੀ ਪੰਜਾਬ ਦੀ ਰਾਜਨੀਤੀ ਬੜੀ ਗੰਦੇ ਤਰੀਕੇ ਦੇ ਨਾਲ ਜੇ ਚੱਲ ਰਹੀ ਹੈ ਨਾ ਜੀ ਤਾਂ ਜਿਹੜੇ ਲੀਡਰ ਸਾਡੇ ਨੇ ਚਾਹੇ ਆਪਾਂ ਅਕਾਲੀ ਦਲ ਨੂੰ ਲੈ ਲਈਏ ਚਾਹੇ ਟਕਸਾਲੀ ਅਕਾਲੀ ਦਲ ਨੂੰ ਲੈ ਲਈਏ ਚਾਹੇ ਆਪਾਂ ਕਾਂਗਰਸ ਨੂੰ ਲੈ ਲਈਏ ਚਾਹੇ ਆਮ ਆਦਮੀ ਪਾਰਟੀ ਨੂੰ ਲੈ ਲਈਏ ਜੀ ਇਹ ਸਭ ਆਪਣੇ ਹੀ ਢਿੱਡ ਤੇ ਹੱਥ ਫਿਰਨ ਵਾਲੇ ਬੰਦੇ ਆ ਜੀ ਜੇ ਆਪਾਂ ਗੱਲ ਕਰੀਏ ਕਾਂਗਰਸ ਦੀ ਤੇ ਅੱਜ ਆਪਾਂ ਦੇਖਦੇ ਕਿ ਨਵਜੋਤ ਸਿੰਘ ਸਿੱਧੂ ਜਿਹੜਾ ਕਾਫੀ ਚਿਹਰਾ ਸਾਡੇ ਸਾਹਮਣੇ ਉੱਭਰ ਕੇ ਆ ਰਿਹਾ ਚਾਹੇ ਉਹ ਕਰਤਾਰਪੁਰ ਦੇ ਲਾਂਘੇ ਦੀ ਗੱਲ ਕਰ ਲਈਏ ਚਾਹੇ ਉਹ ਤੁਹਾਨੂੰ ਲੱਗਦਾ ਕਿ ਜਿਵੇਂ ਹੁਣ ਤੁਸੀਂ ਨਵਜੋਤ ਸਿੰਘ ਸਿੱਧੂ ਦੀ ਗੱਲ ਛੇੜ ਹੀ ਲਿੱਤੀ ਹੈ ਤੁਹਾਨੂੰ ਲੱਗਦਾ ਕਿ 2019 ਦੇ ਵਿੱਚ ਜਾਂ ਫਿਰ ਆਉਣ ਵਾਲੇ ਸਾਲਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਉਭਰ ਕੇ ਸਾਹਮਣੇ ਆਉਣਾ ਚਾਹੀਦਾ ਤੁਹਾਨੂੰ ਲੱਗਦਾ ਕਿ ਹੀ ਇਜ਼ ਅ ਓਨੈਸਟ ਮੈਨ ਇਮਾਨਦਾਰੀ ਦਿਖਦੀ ਹੈ ਤੁਹਾਨੂੰ ਉਹਦੇ ਅੰਦਰ ਦੇਖੋ ਜੀ ਮੈਂ ਤਾਂ ਸਿਰਫ ਇਹੀ ਗੱਲ ਜਾਣਦਾ ਕਿ ਜਿੰਨੇ ਵੀ ਲੀਡਰ ਇਹ ਹੈਗੇ ਆ ਨਾ ਚਾਹੇ ਉਹ ਅਕਾਲੀ ਹੈ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਸਿੱਧੂ ਹੈ ਚਾਹੇ ਉਹ ਅਮਰਿੰਦਰ ਸਿੰਘ ਹੈ ਜੀ ਇਹ ਕੋਈ ਵੀ ਇਮਾਨਦਾਰ ਲੀਡਰ ਇਹਨਾਂ ਵਿੱਚ ਨਹੀਂ ਹੈਗਾ ਜੇ ਆਪਾਂ ਸਿੱਧੂ ਦੀ ਗੱਲ ਵੀ ਕਰੀਏ ਤੇ ਸਿੱਧੂ ਥੋੜਾ ਜਿਹਾ ਸਮਾਂ ਪਹਿਲਾਂ ਚੱਲ ਕੇ ਵੇਖੋ ਕਿ ਉਹ ਆਮ ਆਦਮੀ ਆਪਣਾ ਸਿਰਫ ਭਾਜਪਾ ਦੇ ਖਿਲਾਫ਼ ਭਾਜਪਾ ਦੇ ਵਿੱਚ ਸੀਗਾ ਤੇ ਉਹ ਕਾਂਗਰਸ ਦੇ ਖਿਲਾਫ਼ ਮੁੰਨੀ ਬਦਨਾਮ ਪਤਾ ਨਹੀਂ ਕੀ ਕੁਛ ਕਿਹਾ ਜੀ ਜੀ ਤੇ ਹੁਣ ਉਹੀ ਹੁਣ ਉਹਦੇ ਮੂੰਹ ਜਦੋਂ ਵੇਖੋ ਫੁੱਲ ਚਿਰਦੇ ਉਹਦੇ ਵਾਸਤੇ ਆਪਣੇ ਰਾਹੁਲ ਗਾਂਧੀ ਵਾਸਤੇ ਲੀਡਰ ਵਾਸਤੇ ਜੀ ਰਾਹੁਲ ਗਾਂਧੀ ਵਾਸਤੇ ਜੀ ਅੱਜ ਉਹਨਾਂ ਹੀ ਬੰਦਿਆਂ ਨੂੰ ਭਾਜਪਾ ਨੂੰ ਉਹ ਮਾੜਾ ਕਹਿ ਰਿਹਾ ਕਦੀ ਉਸੇ ਭਾਜਪਾ ਦੇ ਵਿੱਚ ਉਹਨੂੰ ਇੱਕ ਚੰਗਾ ਸਨਮਾਨ ਦਿੱਤਾ ਜਾਂਦਾ ਸੀ ਤੇ ਉਹਨਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਕਾਂਗਰਸ ਦੇ ਖਿਲਾਫ਼ ਬੋਲਦਾ ਜੀ ਦੇਖੋ ਇਹ ਸਮਾਂ ਵੇਖ ਕੇ ਸੱਟ ਮਾਰਨ ਵਾਲੇ ਬੰਦੇ ਆ ਤੁਹਾਨੂੰ ਲੱਗਦਾ ਕਿ ਇਹ ਮੌਕਾ ਪ੍ਰਸਤ ਲੋਕ ਨੇ ਜਿੱਥੇ ਮੌਕਾ ਵੇਖਦੇ ਨੇ ਉੱਥੇ ਆਪਣੀ ਸਿਆਸਤ ਨੂੰ ਚਮਕਾਉਂਦੇ ਆ ਇਹ ਮੌਕਾ ਪ੍ਰਸਤ ਲੋਕ ਨੇ ਜੀ 100% ਮੌਕਾ ਪ੍ਰਸਤ ਲੋਕ ਨੇ ਜੀ ਲੋੜ ਹੈ ਸਾਡੇ ਲੋਕਾਂ ਨੂੰ ਸਿਆਣੇ ਹੋਣ ਦੀ ਜੀ ਸਾਡੇ ਲੀਡਰ ਜਿਹੜੇ ਨੇ ਸਾਨੂੰ ਰਾਜ ਚਾਹੀਦਾ ਹੈ ਮਹਾਰਾਜਾ ਰਣਜੀਤ ਸਿੰਘ ਵਰਗਾ ਕਦੀ ਕੋਈ ਸੂਰਮਾ ਦੁਆਰਾ ਪੰਜਾਬ ਵਿੱਚ ਉੱਠੇ ਜੀ ਤਾਂ ਹੋ ਸਕਦਾ ਕਿ ਸਾਡੇ ਪੰਜਾਬ ਦਾ ਕੁਝ ਸਵਰ ਜਾਵੇ ਸਾਡੇ ਪੰਜਾਬ ਨੂੰ ਕੁਝ ਸੇਧ ਮਿਲੇ ਭੁਪਿੰਦਰ ਸਿੰਘ ਜੀ ਸੁਖਪਾਲ ਖਹਿਰਾ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਇਹ ਸੁਖਪਾਲ ਖਹਿਰਾ ਵੀ ਇਹ ਜੀ ਸੁਖਪਾਲ ਪਹਿਰਾ ਵੀ ਪਹਿਲਾਂ ਹੁਣ ਆਪਣੇ ਕੋਲ ਤੁਸੀਂ ਦੇਖੋ ਆਮ ਆਦਮੀ ਪਾਰਟੀ ਛੱਡ ਕੇ ਗਿਆ ਇਸ ਤੋਂ ਪਹਿਲਾਂ ਕਾਂਗਰਸ ਸੀ ਕਾਂਗਰਸ ਛੱਡੀ ਆਮ ਆਦਮੀ ਪਾਰਟੀ 'ਚ ਆ ਗਿਆ ਅੱਜ ਆਮ ਆਦਮੀ ਪਾਰਟੀ ਵੀ ਛੱਡ ਗਿਆ ਜਦ ਦੀ ਵੱਖਰੀ ਪਾਰਟੀ ਹਾਲੇ ਤੱਕ ਉਹਨੇ ਕੋਈ ਐਲਾਨ ਨਹੀਂ ਕੀਤਾ ਪਰ ਪਤਾ ਨਹੀਂ ਕਦੋਂ ਕਰਦੇ ਕੀ ਬਣਾਉਂਦੇ ਆ ਪਰ ਇਹ ਸਿਰਫ ਆਪਣੇ ਢਿੱਡ ਤੇ ਸੁਖਪਾਲ ਖਹਿਰਾ ਦਾ ਆਮ ਆਦਮੀ ਪਾਰਟੀ ਨੂੰ ਛੱਡਣਾ ਸਿਰਫ ਆਪਣੀ ਪ੍ਰਧਾਨਗੀ ਨੂੰ ਲੈ ਕੇ ਉਹਨੇ ਸਿਰਫ ਆਮ ਆਦਮੀ ਪਾਰਟੀ ਛੱਡੀ ਹੈ ਹੋਰ ਉਹਨੂੰ ਇਹ ਨਹੀਂ ਹੈਗਾ ਤੁਹਾਨੂੰ ਲੱਗਦਾ ਕਿ ਜਿਹੜਾ ਵਿਰੋਧੀ ਧਿਰ ਦੇ ਨੇਤਾ ਵਜੋਂ ਉਹਨਾਂ ਨੂੰ ਜਦ ਹਟਾਇਆ ਗਿਆ ਤਾਂ ਉਹਦਾ ਬਦਲਾ ਲਿੱਤਾ ਕਿ ਮੈਂ ਹੁਣ ਪਾਰਟੀ ਛੱਡ ਰਿਹਾ ਤੁਹਾਡੇ ਪਾਰਟੀ ਦਾ ਹੁਣ ਕੁਛ ਨਹੀਂ ਬਣਨਾ ਤੁਹਾਨੂੰ ਲੱਗਦਾ ਕਿ ਹੀ ਇਜ਼ ਓਵਰ ਕੌਨਫੀਡੈਂਟ ਕਿ ਜਾਂ ਫਿਰ ਵਾਕਈ ਉਹ ਲੋਕਾਂ ਦੀ ਭਲਾਈ ਸੋਚ ਰਹੇ ਹਨ ਜਾਂ ਫਿਰ ਪੰਜਾਬ ਦੀ ਭਲਾਈ ਸੋਚ ਰਹੇ ਹਨ ਪ੍ਰਧਾਨਗੀ ਦੇ ਭੁੱਖੇ ਨੇ ਸਾਨੂੰ ਚਾਹੀਦਾ ਲੀਡਰ ਜਗਤਾਰ ਸਿੰਘ ਹਵਾਰਾ ਵਰਗਾ ਉਹਨੂੰ ਕੱਢ ਕੇ ਲਿਆਓ ਸਾਹਮਣੇ ਪੰਜਾਬ ਦੇ ਵਿੱਚ ਜੀ ਉਹ ਜੇ ਸਾਨੂੰ ਲੋਕ ਚਾਹੀਦੇ ਆ ਜਿਹੜੇ ਲੋਕਾਂ ਨੂੰ ਸਹੀ ਦਿਸ਼ਾ ਦੇਣ ਵਾਲੇ ਜਿਹੜੇ ਅਗਵਾਈ ਦੇਣ ਵਾਲੇ ਆ ਜਿਹੜੇ ਸੱਚ ਤੇ ਖੜਨ ਵਾਲੇ ਆ ਚਲੋ ਸਾਰੇ ਝੂਠ ਦੇ ਪੁਲੰਦੇ ਆ ਚਲੋ ਮਿਹਰਬਾਨੀ ਜੀ ਮਿਹਰਬਾਨੀ ਬੜੇ ਸਾਰੇ ਕਾਲਰਸ ਹੋਰ ਵੀ ਜੁੜੇ ਹੋਏ ਨੇ ਉਹਨਾਂ ਦੇ ਵੀ ਵਿਚਾਰ ਲੈ ਲਈ ਆਪਾਂ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਸਤਿ ਸ਼੍ਰੀ ਅਕਾਲ ਜੀ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਮੈਂ ਗੁਰਪ੍ਰੀਤ ਬਾਂਸੀ ਬੋਲ ਰਿਹਾ ਜੀ ਲੰਡਨ ਤੋਂ
जी गुरप्रीत बंसी जी की कहना चाहोगे, किवें लग रहा है केबीसी नू वेख के? एक तो केबीसी अमिताभ बच्चन खेलते सीगे, मतलब उन्होंने नाल लोग खेलते सीगे, एक केबीसी पंजाब दे विच लोग लोकां दे नाल कोई खेल रहा है, तुहानू लगता कि खेल रहे ने वाकई केबीसी? मैं केबीसी इत्थे संबंध कर रहा केजरीवाल बादल ते कैप्टन। ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਜੀ, ਕੇਬੀਸੀ ਦਾ ਤੁਸੀਂ ਬਹੁਤ ਵਧੀਆ ਇੱਕ ਪ੍ਰਤੀਬੰਬ ਦਿੱਤਾ ਹੈ, ਬਹੁਤ ਕਾਬਲੇ ਤਾਰੀਫ ਹੈ ਤੁਹਾਡੀ, ਮੈਂ ਥੈਂਕ ਯੂ ਕਰਦਾ ਇਸ ਗੱਲ ਨੂੰ ਜੀ। ਤੁਸੀਂ ਪ੍ਰੋਗਰਾਮ ਬਹੁਤ ਵਧੀਆ ਰਨ ਕਰ ਰਹੇ ਹੋ, ਪਹਿਲਾਂ ਤਾਂ ਤੁਹਾਨੂੰ ਇਸ ਗੱਲ ਲਈ ਵਧਾਈ ਹੈ। ਬਹੁਤ ਬਹੁਤ ਧੰਨਵਾਦ ਬੰਸੀ ਸਾਹਿਬ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਤੁਹਾਡੀ। ਔਰ ਦੂਸਰੀ ਗੱਲ, ਤੁਸੀਂ ਪੰਜਾਬ ਲਈ ਚਿੰਤਤ ਹੋ, ਇਹ ਵੀ ਤੁਹਾਡੇ ਲਈ ਬਹੁਤ ਸ਼ਲਾਘਾਯੋਗ ਮੈਂ ਵਰਤ ਰਿਹਾ ਸ਼ਬਦ, ਮਿਹਰਬਾਨੀ ਮਿਹਰਬਾਨੀ, ਤੁਸੀਂ ਪੰਜਾਬ ਪੰਜਾਬ ਲਈ ਸ਼ਲਾਘਾਯੋਗ, ਮਿਹਰਬਾਨੀ ਬੰਸੀ ਸਾਹਿਬ ਜੀ। ਪਰ ਇਸ ਵੇਲੇ ਦਾ ਜਿਹੜਾ ਤੁਸੀਂ ਵਿਸ਼ਾ ਛੇੜਿਆ ਹੈ ਪੰਜਾਬ ਦੇ ਭਵਿੱਖ ਨੂੰ ਲੈ ਕੇ, 2018 ਦਾ ਸਾਲ ਜੋ ਲੰਘਿਆ ਉਹਦੀ ਉਹਦੀ ਸਰਵੇਖਣ ਕਰਦੇ ਕਰਦੇ 2019 ਨੂੰ ਲੈ ਕੇ ਮੁੱਖ ਰੱਖ ਕੇ ਗੱਲ ਕਰ ਰਹੇ ਹੋ ਜੀ। ਮੈਂ ਸਮਝਦਾ ਕਿ ਜਦੋਂ ਵਿਚਾਰਾਂ ਕਰੀਏ, ਵਿਚਾਰਾਂ ਦੇ ਵਿੱਚੋਂ ਜਦੋਂ ਵਿਚਾਰ ਰਿੜਕ ਹੁੰਦੇ ਨੇ ਤਾਂ ਉਹਨਾਂ ਦੇ ਵਿੱਚੋਂ ਮੱਖਣ ਨਿਕਲਦਾ, ਜੀ ਜੀ ਜੀ, ਮੱਖਣ ਨਿਕਲਦਾ ਹੈ ਤਾਂ ਉਹਦੇ ਵਿੱਚੋਂ ਘਿਓ ਬਣਦਾ ਹੈ, ਘਿਓ ਬਣ ਕੇ ਫਿਰ ਕੁਛ ਨਾ ਕੁਛ ਉਹਦਾ ਸਿਹਤ ਲਈ ਲਾਹੇਵੰਦ ਹੁੰਦਾ ਜੀ ਜੀ। ਤੋ ਮੈਂ ਇਹ ਸਮਝਦਾ ਕਿ ਜਿਹੜਾ ਹੁਣ ਤੱਕ ਦਾ ਘਟਨਾਕ੍ਰਮ 2018 ਦਾ ਤੁਸੀਂ ਸਰਵੇਖਣ ਕੀਤਾ ਜੀ, ਉਹਨੂੰ ਉਹਨੂੰ ਜਦੋਂ ਵਿਚਾਰਾਂ ਦੇ ਵਿੱਚ ਰਿੜਕੀਏ ਤਾਂ ਜੋ ਵਿਚਰ ਇਹ ਨਿਕਲ ਰਿੜਕ ਕੇ ਸਾਹਮਣੇ ਆਇਆ ਹੈ ਤਾਂ ਇਸ ਵੇਲੇ 2019 ਦੀ ਤਿਆਰੀ ਹੋ ਰਹੀ ਹੈ, ਲੋਕ ਸਭਾ ਦੀ ਤਿਆਰੀ ਹੋ ਰਹੀ ਹੈ ਤੁਹਾਨੂੰ ਲੱਗਦਾ ਜੀ? ਹਾਂ, 2019 ਜੋ ਤੁਸੀਂ ਵਰਤਿਆ ਹੈ, ਲੋਕ ਸਭਾ ਦੀ ਤਿਆਰੀ ਹੋ ਰਹੀ ਹੈ ਜੀ। ਤੋ ਜੋ ਪੰਜਾਬ ਹੈ 2019 ਦੇ ਲਈ ਇੱਕ 13 ਲੋਕ ਸਭਾ ਸੀਟਾਂ ਹੈ ਚੰਡੀਗੜ੍ਹ ਨੂੰ ਮਿਲਾ ਕੇ ਗੱਲ ਕਰੀਏ ਜੀ, ਜੇ ਦੇਸ਼ ਭਰ ਨੂੰ ਲੈ ਕੇ ਗੱਲ ਕਰੀਏ ਤਾਂ 242 ਸੀਟਾਂ ਦੇ ਵਿੱਚ ਪੰਜਾਬ ਸਿਰਫ 13 ਸੀਟਾਂ ਦੀ ਹਿੱਸੇਦਾਰੀ ਪਾਉਂਦਾ ਹੈ ਜੀ, ਤੇ ਜਿਹੜੀ ਇੱਕ 242-245 ਦੇ ਸਾਹਮਣੇ ਨਾਮ ਉੱਤਰ ਹੈ ਜੀ ਜੀ, ਪਰ ਫਿਰ ਵੀ ਅਸੀਂ ਬਹੁਤ ਵੱਡਾ ਇੱਕ ਹਿੱਸਾ ਪਲੇ ਕਰਦੇ ਹਾਂ ਬਾਕੀ ਸਟੇਟਾਂ ਕੁਛ ਛੋਟੀਆਂ ਦੇ ਮੁਕਾਬਲੇ ਜੀ ਜੀ। ਤਾਂ ਮੈਂ ਸਮਝਦਾ ਕਿ ਜਿਹੜਾ ਪੰਜਾਬ ਦੇ ਲੋਕ ਬਾਦਲ ਧੜੇ ਨੂੰ ਨਕਾਰ ਚੁੱਕੇ ਆ ਜੀ, ਬਾਦਲ ਧੜੇ ਨੇ ਜੋ ਕੁਛ ਕੀਤਾ ਪੰਜਾਬ ਲਈ ਕਿਸੇ ਤੋਂ ਲੁਕਿਆ ਨਹੀਂ ਹੈ ਜੀ, ਕਾਂਗਰਸ ਜੋ ਕਰ ਰਹੀ ਹੈ ਪੰਜਾਬ ਦੇ ਨਾਲ, ਉਹ ਬਾਦਲ ਔਰ ਕਾਂਗਰਸ ਦੋਨੋਂ ਉੱਤਰ ਕਾਟੋ ਮੈਂ ਚੜਾਂ ਇੱਕ ਦੂਏ ਦੀਆਂ ਖੇਡਾਂ ਖੇਡ ਰਹੇ ਆ। ਤੋ ਆਮ ਆਦਮੀ ਪਾਰਟੀ ਤੋਂ ਜਿਵੇਂ ਤੁਸੀਂ ਖੋ ਬਹੁਤ ਵਧੀਆ ਵਿਆਖਿਆ ਕਰ ਚੁੱਕੇ ਹੋ ਕਿ ਲੋਕਾਂ ਨੂੰ ਆਸਾਂ ਸੀਗੀਆਂ ਸ਼ਾਇਦ 2014 ਦੇ ਵਿੱਚ ਜਿਹੜੇ MP ਹੈ ਉਹ ਕੁਛ ਬਿਲਕੁਲ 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 ਬੰਜੀ ਸਾਹਿਬ ਆਵਾਜ਼ ਐਵੇਂ ਆਈ ਸੀ ਨਾ, ਚੱਲ ਚੱਲ ਕੇਜਰੀਵਾਲ ਪੰਜਾਬ ਤੇਰੇ ਨਾਲ, ਚੱਲ ਚੱਲ ਕੇਜਰੀਵਾਲ ਪੰਜਾਬ ਤੇਰੇ ਨਾਲ, ਇਹ ਪੰਜਾਬ ਦੇ ਲੋਕਾਂ ਨੇ ਕਿਹਾ ਸੀ ਕੇਜਰੀਵਾਲ ਨੂੰ, ਤੂੰ ਚੱਲ ਤਾਂ ਸਹੀ ਪੰਜਾਬ ਤੇਰੇ ਨਾਲ ਹੈ ਕਿਹਾ ਸੀਗਾ, ਪਰ ਕੇਜਰੀਵਾਲ ਦੀ ਗੱਲ ਉਦੋਂ ਸਾਹਮਣੇ ਆ ਗਈ ਜਦੋਂ ਕੇਜਰੀਵਾਲ ਨੇ, ਕੇਜਰੀਵਾਲ ਦੇ ਇੱਕ ਬਹੁਤ ਵੱਡੇ ਬੁਲਾਰੇ ਨੇ ਇਹ ਗੱਲ ਕੇਜਰੀਵਾਲ ਤੋਂ ਨਾਰਾਜ਼ ਹੋ ਕੇ ਗੱਲ ਪੰਜਾਬ ਦੇ ਵਿੱਚ ਕੇਜਰੀਵਾਲ ਨੂੰ ਛੱਡ ਕੇ ਦੱਸੀ ਕਿ ਕੇਜਰੀਵਾਲ ਦਾ ਵਿਚਾਰ ਸਿਰਫ ਇੱਥੋਂ ਤੱਕ ਹੈ ਪੰਜਾਬ ਪ੍ਰਤੀ ਕਿ ਪੰਜਾਬੀਆਂ ਦੀ ਮੱਤ ਸਿਰਫ ਪੱਗ ਤੋਂ ਦਾੜੀ ਤੱਕ ਸੀਮਿਤ ਹੈ। ਜਦੋਂ ਇਹ ਕੇਜਰੀਵਾਲ ਦੇ ਬਹੁਤ ਵੱਡੇ ਬੁਲਾਰੇ ਨੇ ਬਿਆਨ ਸਾਹਮਣੇ ਦਿੱਤਾ ਤਾਂ ਸ਼ਾਇਦ ਤੁਹਾਡੀ ਜਾਣਕਾਰੀ ਵਿੱਚ ਗੱਲ ਪਹਿਲਾਂ ਨਾ ਹੋਵੇ ਜੀ, ਕੇਜਰੀਵਾਲ ਨੇ ਜਦੋਂ ਇਹ ਬਿਆਨ ਦਿੱਤਾ ਮੇਰੇ ਜ਼ਹਿਨ 'ਚ ਆਇਆ ਤਾਂ ਮੈਂ ਕੇਜਰੀਵਾਲ ਨੂੰ ਉਦੋਂ ਹੀ ਸਮਝ ਗਿਆ ਕਿ ਇਹਦੀ ਮੱਤ ਜਿਹੜੀ ਹੈ ਉਹ ਪੰਜਾਬ ਨੂੰ ਸਿਰਫ ਵਰਤਣ ਦੀ ਹੈ, ਜਿਹੜਾ ਇਹ ਗੱਲ ਕਹਿ ਰਿਹਾ ਕਿ ਪੰਜਾਬ ਦੀ ਮੱਤ ਸਿਰਫ ਪੱਗ ਤੋਂ ਦਾੜੀ ਤੱਕ ਸੀਮਿਤ ਹੈ ਪੰਜਾਬੀਆਂ ਦੀ ਮੱਤ ਜੀ। ਜਦੋਂ SYL ਦੀ ਗੱਲ ਸਾਹਮਣੇ ਆਈ ਤਾਂ ਕੇਜਰੀਵਾਲ ਨੇ ਕਿਹਾ ਕਿ ਸਿਰਫ ਇੱਥੇ ਰਾਜਨੀਤੀ ਕਰਨੀ ਹੈ, ਨਾ ਪਾਣੀ ਹਰਿਆਣੇ ਨੂੰ ਦੇਣ ਦੀ ਗੱਲ ਕਰਨੀ ਹੈ, ਨਾ ਪ੍ਰਾਣ ਪਾਣੀ ਨੂੰ ਦੇਣ ਦੀ ਗੱਲ। ਨਹੀਂ ਹੁਣ ਤਾਂ ਕਹਿੰਦੇ ਨੇ ਕਿ ਮੈਂ ਹਰਿਆਣਾ ਨੂੰ ਦੇਣਾ ਚਾਹੁੰਦਾ, ਹੁਣ ਤਾਂ ਮੈਂ ਹਰਿਆਣਾ ਨੂੰ ਦੇਣਾ ਚਾਹੁੰਦਾ ਇੱਥੇ ਕਹਿੰਦੇ ਨੇ ਹੁਣ, ਕਿਉਂਕਿ ਹਰਿਆਣਾ ਦੀ ਵੀ ਤਾਂ ਵਿਧਾਨ ਸਭਾ ਚੋਣਾਂ ਨਜ਼ਦੀਕ ਆ ਰਹੀਆਂ। ਥੈਂਕ ਯੂ, ਤੁਸੀਂ ਬਹੁਤ ਸਪਸ਼ਟੀਕਰਨ ਹੋਰ ਕਰ ਦਿੱਤਾ, ਮੈਂ ਇਸ ਗੱਲ ਨੂੰ ਆਪ ਕਰਨ ਜਾ ਰਿਹਾ ਸੀ ਬਾਅਦ ਵਿੱਚ, ਕਿਉਂਕਿ ਤੁਸੀਂ ਇਹ ਗੱਲ ਕਹਿ ਹੀ ਦਿੱਤੀ ਆ ਤਾਂ ਇੱਥੋਂ ਪੰਜਾਬ ਪ੍ਰਤੀ ਉਹਦੀ ਹੋਰ ਮਨਸ਼ਾ ਸਾਹਮਣੇ ਆਉਂਦੀ ਹੈ। ਜਦੋਂ ਦਿੱਲੀ ਵਿੱਚ ਪ੍ਰਦੂਸ਼ਣ ਵਧਿਆ ਤਾਂ ਉਹਨੇ ਸਿੱਧਾ ਬਲੇਮ ਪੰਜਾਬ ਨੂੰ ਦੇ ਦਿੱਤਾ। ਹਾਂ, ਕੀ ਇਹ ਜਿਹੜਾ ਉੱਥੋਂ ਦੀ ਆ ਰਿਹਾ ਸਾਰਾ ਧੂੰਆਂ ਜੀ, ਪੰਜਾਬ ਇਹ ਪ੍ਰਦੂਸ਼ਣ ਆ ਹੀ ਪੰਜਾਬ ਤੋਂ ਰਿਹਾ। ਹਾਂ ਹਾਂ ਹਾਂ, ਪੰਜਾਬ ਨੂੰ ਕਿਸ ਅੱਖ ਨਾਲ ਦੇਖ ਰਿਹਾ ਹੈ ਉਹ, ਇਸ ਗੱਲ ਤੋਂ ਸਾਨੂੰ ਭਲੀ ਭਾਂਤ ਜਾਣ ਜਾਣਾ ਚਾਹੀਦਾ। ਕੇਜਰੀ ਦਾ ਪੰਜਾਬ, ਕੇਜਰੀਵਾਲ ਦਾ ਪੰਜਾਬ ਪ੍ਰਤੀ ਨਜ਼ਰੀਆ ਬਿਲਕੁਲ ਜ਼ੀਰੋ ਹੈ ਜੀ, ਬਿਲਕੁਲ ਪੰਜਾਬੀਆਂ ਨੂੰ ਵਰਤਣ ਲਈ ਉਹ ਵਰਤ ਰਿਹਾ ਹੈ। ਤੇ ਤੁਹਾਨੂੰ ਲੱਗਦਾ ਕਿ ਜਿਹੜੇ ਹਿਮਾਇਤ ਨਹੀਂ ਕਰਦੇ ਕੇਜਰੀਵਾਲ ਨੂੰ ਛੱਡ ਕੇ ਗਏ ਨੇ, ਭਾਵੇਂ ਉਹ ਸੁੱਚਾ ਸਿੰਘ ਛੋਟੇ ਪਰ ਹੋਏ, ਸੁਖਪਾਲ ਖਹਿਰਾ ਹੋਣ, ਧਰਮਵੀਰ ਗਾਂਧੀ ਹੋਣ, HS ਫੁਲਕਾ ਵੀ ਹੋਣ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਹਿਮਾਇਤ ਕਰਦੇ ਹੋਏ ਨਜ਼ਰ ਨਹੀਂ ਆਉਂਦੇ, ਤਾਂ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਆਪਣਾ ਸਟੈਂਡ ਲਿੱਤਾ ਕੇਜਰੀਵਾਲ ਦੇ ਇਹਨਾਂ ਸਾਰੀ ਗੱਲਾਂ ਦੇ ਉੱਤੇ? ਭਾਜੀ, ਹਰਜਿੰਦਰ ਸਿੰਘ ਖਾਲਸਾ ਜੀ MP ਨੇ, ਮੈਂਬਰ ਆਫ ਪਾਰਲੀਮੈਂਟ ਨੇ ਕੇਜਰੀਵਾਲ ਦੇ ਜੀ ਜੀ ਜੀ। ਇਸ ਵੇਲੇ ਕੇਜਰੀਵਾਲ ਦੇ ਜਿੱਤੇ ਹੋਏ 4 MPਆਂ ਦੇ ਵਿੱਚੋਂ ਸਿਰਫ ਇੱਕ MP ਕੇਜਰੀਵਾਲ ਦੇ ਨਾਲ ਹੈ ਜੀ।
ਜੇਕਰ 3 MPO ਨੂੰ ਛੱਡ ਚੁੱਕੇ ਨੇ ਤਾਂ ਇਹਦਾ ਮਤਲਬ ਸਮਥਿੰਗ ਇਜ਼ ਰੋਂਗ ਜੀ। ਤੇ ਭਗਵੰਤ ਮਾਨ ਤੋਂ ਤੁਹਾਨੂੰ ਕੀ ਲੱਗਦਾ ਕਿ ਫਿਰ ਭਗਵੰਤ ਮਾਨ ਸਿਰਫ ਜਾ ਕੇ ਸੱਥਾਂ ਦੇ ਉੱਤੇ ਜਾਂ ਫਿਰ ਜਾ ਕੇ ਰੈਲੀਆਂ ਦੇ ਉੱਤੇ ਮਜ਼ਾਕ ਤੋਂ ਇਲਾਵਾ ਵੀ ਗੱਲ ਕਰਨ, ਫਿਰ ਕਿਉਂ ਕੇਜਰੀਵਾਲ ਦਾ ਸਾਥ ਦਿੰਦੇ ਨੇ? ਤੁਹਾਨੂੰ ਕੀ ਲੱਗਦਾ ਕਿਉਂ ਹਿਮਾਇਤ ਕਰਦੇ ਨੇ ਭਗਵੰਤ ਮਾਨ? ਭਗਵੰਤ ਮਾਨ ਆਲਰੇਡੀ ਇੱਕ ਪਹਿਲਾਂ ਤੋਂ ਵਧੀਆ ਪ੍ਰੈਜ਼ੈਂਟਰ ਰਿਹਾ ਜੀ। ਉਹਨੂੰ ਥੋੜਾ ਜਿਹਾ ਲੋਕਾਂ ਦੀਆਂ ਭਾਵਨਾਵਾਂ ਜਾਂ ਲੋਕਾਂ ਨੂੰ ਫਿਲਮਾਉਣਾ ਆਉਂਦਾ, ਲੋਕਾਂ ਨੂੰ ਸਮਝਣਾ ਆਉਂਦਾ ਥੋੜਾ ਜਿਹਾ, ਬਸ ਉਹਦੇ ਕੋਲ ਇੱਕ ਦਾ ਪੇਚ ਆ, ਇਹ ਕਹਿ ਲਈਏ ਕਿ ਉਹਨੂੰ ਕਨਵਿੰਸ ਕਰਨਾ ਆਉਂਦਾ ਪੰਜਾਬੀ ਦੇ ਵਿੱਚ, ਮਤਲਬ ਆਪਾਂ ਉਹਨੂੰ ਇੰਗਲਿਸ਼ ਦੇ ਵਿੱਚ ਕਹਿ ਲਈਏ ਕਿ ਕਾਮੇਡੀ ਸਰਕਸ ਹੀ ਕਰਨਾ ਆਉਂਦਾ। ਹਾਂਜੀ ਹਾਂਜੀ, ਲੋਕ ਜਿਹੜੇ ਆ ਲੋਕ ਅਸਲ ਮੁੱਦਿਆਂ ਤੋਂ ਜ਼ਿਆਦਾ ਨਹੀਂ ਜਾਣੂ ਹੈਗੇ ਜੀ। ਲੋਕ ਅਸਲ ਸਿਰਫ ਇੱਕ ਹਾਸਾ, ਲੋਕੀ ਹਾਸਾ ਠੱਠਾ ਨੂੰ ਲੈ ਕੇ, ਲੋਕੀ ਬਹੁਤ ਸਾਰੇ ਲੋਕਾਂ ਦੀ ਆਪਣੀ ਆਪਣੀ ਮੈਂਟੈਲਿਟੀ ਆ, ਤੁਸੀਂ ਇੱਕ ਪ੍ਰੈਜ਼ੈਂਟਰ ਹੋ ਤੁਸੀਂ ਸਮਝਦੇ ਹੋ ਜੀ ਜੀ। ਤੋ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਵੇਲੇ 2019 ਦਾ ਪਾਰਲੀਮੈਂਟ ਇਲੈਕਸ਼ਨ ਆ ਰਿਹਾ ਜੀ, ਜਿਵੇਂ 2014 ਦੇ ਵਿੱਚ ਕੇਜਰੀਵਾਲ ਦੇ ਹੱਕ 'ਚ ਲੋਕ, 2014 ਦੀਆਂ ਜਿਹੜੀਆਂ ਪਾਰਲੀਮੈਂਟ ਸੀਟਾਂ ਦੇ ਵਿੱਚ ਕੇਜਰੀਵਾਲ ਦੇ ਹੱਕ 'ਚ ਲੋਕ NRI ਭਾਵੁਕ ਹੋ ਕੇ ਗਏ ਸਨ ਜੀ, ਤਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਵਿਚਾਰਾਂ ਦੇ ਵਿੱਚੋਂ ਰਗੜ ਕੇ ਬਹੁਤ ਵਧੀਆ ਇੱਕ ਮੱਖਣ ਕਰੀਮ ਨਿਕਲ ਰਹੀ ਹੈ ਜੀ। ਬ੍ਰਹਮਪੁਰਾ ਜੀ ਟਕਸਾਲੀਆਂ ਨੂੰ ਲੈ ਕੇ ਵੱਖ ਹੋਏ ਆ ਜੀ, ਬਾਦਲ ਧੜੇ ਨੂੰ ਨਕਾਰ ਕੇ। ਤੁਹਾਨੂੰ ਲੱਗਦਾ ਕਿ 2018 ਦੇ ਵਿੱਚ ਮਜਬੂਰ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਕਿ ਸੀਨੀਅਰ ਲੀਡਰਸ਼ਿਪ ਨੂੰ ਹੁਣ ਟਕਸਾਲੀ ਆਗੂਆਂ ਨੇ ਵੀ ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ ਹੈ? ਦੇਖੋ ਜੀ, ਬਾਦਲ ਜਦ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾ ਹੀ ਬਾਦਲ ਲੱਗ ਗਿਆ ਤਾਂ ਉਹ ਤਾਂ ਬ੍ਰਹਮਪੁਰਾ ਨੇ ਕਲੀਅਰ ਕਰਤਾ ਕਿ ਇੱਕ ਪਰਿਵਾਰਕ ਪਾਰਟੀ ਰਹਿ ਗਈ। ਬਿਲਕੁਲ ਸਹੀ ਗੱਲ ਹੈ। ਇੱਥੇ ਨਾ ਇੱਥੇ ਇਹੀ ਲੱਗਦਾ ਹੈ, ਹੋਰ ਮੈਂ ਕਹਿਣੀ ਚਾਹੁੰਦਾ ਜੀ ਜੀ ਜੀ, ਇੱਥੇ ਇਹੀ ਲੱਗਦਾ ਕਿ ਘਰ ਘਰ ਖੇਡਦੇ ਨੇ, ਪੰਜਾਬ ਜਿਹੜਾ ਘਰ ਹੈਗਾ ਉਹਦੇ ਬਾਰੇ ਨਹੀਂ ਖੇਡਦੇ, ਉਹਦੇ ਬਾਰੇ ਨਹੀਂ ਸੋਚਦੇ ਕਿ ਅਸੀਂ ਇੱਥੇ ਰਹਿ ਕੇ ਵੀ। ਹਰਜਿੰਦਰ ਸਿੰਘ ਜੀ ਜੀ, ਹਰਜਿੰਦਰ ਸਿੰਘ ਖਾਲਸਾ ਜੀ ਨੇ ਇੱਕ ਗੱਲ ਕਹੀ ਸੀ ਬਹੁਤ ਵੱਡੀ ਅੱਜ ਦੀ, ਉਹ ਜਦੋਂ ਕੇਜਰੀਵਾਲ ਤੋਂ ਵੱਖ ਹੋਇਆ। ਭਾਈ ਸਾਹਿਬ, ਮੈਂ ਤੁਹਾਡੀ ਗੱਲ ਨੂੰ ਜ਼ਰੂਰ ਸੁਣਾਂਗਾ, ਲੇਕਿਨ ਮੈਨੂੰ ਇੱਥੇ ਨਾ ਸਮਾਂ ਇੱਕ ਨਿੱਕੇ ਜਿਹੇ ਵਕਫੇ ਲਈ ਰੋਕ ਰਿਹਾ, ਮੈਂ ਤੁਹਾਨੂੰ ਹੋਲਡ 'ਤੇ ਪਾ ਰਿਹਾ, ਫੋਨ ਲਾਈਨ ਮੈਂ ਤੁਹਾਡੀ ਕੱਟ ਨਹੀਂ ਰਿਹਾ, ਤੁਸੀਂ ਹੋਲਡ 'ਚ ਰਹੋ, ਮੈਂ ਜ਼ਰੂਰ ਤੁਹਾਨੂੰ ਸੁਣਨਾ ਚਾਹਾਂਗਾ। ਬਹੁਤ ਵਧੀਆ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਕਰ ਰਹੇ ਹੋ, ਲੇਕਿਨ ਮੈਨੂੰ ਇੱਥੇ ਸਮਾਂ ਜਿਹੜਾ ਇੱਕ ਨਿੱਕੇ ਜਿਹੇ ਵਕਫੇ ਲਈ ਰੋਕ ਰਿਹਾ, ਔਰ ਜਦ ਮੈਂ ਵਕਫੇ ਤੋਂ ਬਾਅਦ ਵਾਪਸ ਆਵਾਂਗਾ ਤਾਂ ਜ਼ਰੂਰ ਤੁਹਾਡੀ ਕਾਲ ਲਵਾਂਗਾ। ਤੁਸੀਂ ਮੈਨੂੰ ਹੇਠ ਲਿਖੇ ਨੰਬਰ ਦੇ ਉੱਤੇ ਜਿਹੜੇ ਹੋਰ ਦਰਸ਼ਕ ਮੈਨੂੰ ਵੇਖ ਰਹੇ ਨੇ ਉਹ ਕਾਲ ਕਰ ਸਕਦੇ ਹਨ, ਮੈਨੂੰ ਈਮੇਲ ਵੀ ਕਰ ਸਕਦੇ ਹਨ, harkeerat@justbroadcasting.com, info@justbroadcasting.com। ਮਿਲਦੇ ਹਾਂ ਇਸ ਨਿੱਕੇ ਜਿਹੇ ਵਕਫੇ ਤੋਂ ਬਾਅਦ। ਅਤੇ ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਮੁੜ ਤੋਂ ਸਵਾਗਤ ਕਰਦਾ ਜੀ, ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਅੱਜ ਦਾ ਮੁੱਦਾ ਅਤੇ ਵਿਚਾਰ। ਅੱਜ ਅਸੀਂ ਪੰਜਾਬ ਦੇ ਭਵਿੱਖ ਨੂੰ ਲੈ ਕੇ ਕਰ ਰਹੇ ਹਾਂ ਕਿ ਕੀ ਭਵਿੱਖ ਹੁਣ ਅੱਗੇ ਵੇਖਣ ਨੂੰ ਮਿਲ ਸਕਦਾ। 2019 ਦੀਆਂ ਲੋਕ ਸਭਾ ਨੇੜੇ ਹਨ, ਕਈ ਛੋਟੇ ਦਲ ਜਿਹੜੇ ਨੇ ਪੰਜਾਬ ਦੇ ਵਿੱਚ ਉਭਰ ਕੇ ਸਾਹਮਣੇ ਆ ਰਹੇ ਹਨ ਕਿ ਹੁਣ ਉਹਨਾਂ ਤੋਂ ਕਿਆਸ ਲਗਾਇਆ ਜਾ ਸਕਦਾ ਕਿ ਕੁਝ ਉਹ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਕੁਝ ਨਵਾਂ ਕਰਕੇ ਵਿਖਾਉਣਗੇ। 2018 ਦੇ ਵਿੱਚ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਰਹੀਆਂ ਕਿ ਤੁਹਾਨੂੰ ਲੱਗਦਾ ਕਿ 2018 ਦੇ ਵਿੱਚ ਅਜਿਹੇ ਮੁੱਦੇ ਜਿਹੜੇ ਪੰਜਾਬ ਦੇ ਭਖੇ ਹਨ ਉਹਨਾਂ ਦੇ ਵਿੱਚ ਕੁਝ ਨਾ ਕੁਝ ਬਿਹਤਰ ਹੋ ਸਕਦਾ ਸੀਗਾ, ਲੇਕਿਨ ਕਿਸੇ ਸਿਆਸੀ ਪਾਰਟੀ ਨੇ ਉਹਨੂੰ ਹਜੇ ਤੱਕ ਕੋਸ਼ਿਸ਼ ਹੀ ਨਹੀਂ ਕੀਤੀ ਕਿ ਇਹਨੂੰ ਅਸੀਂ ਇੱਕ ਨਵੇਕਲਾਪਣ ਦੇ ਸਕੀਏ। ਪੰਜਾਬ ਦੇ ਉਭਰਦੇ ਹੋਏ ਨਵੇਂ ਸਿਆਸੀ ਦਲ ਕੀ ਪੰਜਾਬ ਦੇ ਭਵਿੱਖ ਨੂੰ ਸੁਧਾਰਨਗੇ, ਇਹ ਅਹਿਮ ਮਸਲੇ ਬਣੇ ਹੋਏ ਹਨ, ਅਹਿਮ ਗੱਲਾਂ ਬਣੀਆਂ ਹੋਈਆਂ, ਇਸੇ ਨੂੰ ਲੈ ਕੇ ਵਿਚਾਰ ਕਰ ਰਹੇ ਹਾਂ। ਮੇਰੇ ਨਾਲ ਕਾਫੀ ਸਾਰੇ ਕਾਲਰ ਜੁੜੇ ਹੋਏ ਹਨ, ਇੱਕ ਕਾਲਰ ਸਾਡੇ ਨਾਲ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਜੁੜੇ ਹੋਏ ਹਨ, ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕੁਝ ਹੁਣ ਆਪਣੇ ਇੱਕ ਪ੍ਰਤੀਕਰਮ ਦੇਣਾ ਚਾਹੁੰਦੇ ਹਨ ਇਸ ਮਸਲੇ ਦੇ ਉੱਤੇ। ਤੁਸੀਂ ਔਨ ਏਅਰ ਹੋ ਜੀ। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ, ਥੈਂਕ ਯੂ, ਮੈਂ ਗੁਰਪ੍ਰੀਤ ਬਾਂਸੀ ਬੋਲ ਰਿਹਾ ਜੀ। ਜੀ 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 ਜੀ, ਬਾਂਸੀ ਸਾਹਿਬ, ਤੁਸੀਂ ਆਪਣੇ ਵਿਚਾਰਾਂ ਨੂੰ ਸ਼ਾਰਟ ਐਂਡ ਕ੍ਰਿਸਪੀ ਜ਼ਰੂਰ ਦੱਸਿਓ, ਫਿਰ ਮੇਰੇ ਨਾਲ ਕਾਫੀ ਸਾਰੇ ਕਾਲਰਸ ਹੋਰ ਵੀ ਜੁੜੇ ਹੋਏ ਹਨ। ਥੈਂਕ ਯੂ ਜੀ, ਥੈਂਕ, ਮੈਨੂੰ ਕਾਫੀ ਚਿਰ ਤੁਸੀਂ ਹੋਲਡ ਵੀ ਰੱਖਿਆ, ਇਹ ਵੀ ਤੁਸੀਂ ਧਿਆਨ 'ਚ ਰੱਖੋ ਜ਼ਰੂਰ ਜੀ ਜੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਸ਼ਾਰਟ ਦੇ ਵਿੱਚ ਤੁਸੀਂ ਹੁਣ ਸ਼ਾਰਟ ਦੀ ਗੱਲ ਕੀਤੀ ਹੈ ਕਿ ਜਿਹੜਾ 2019 ਲਈ ਤਿਆਰੀ ਹੋ ਰਹੀ ਹੈ ਪੰਜਾਬ ਨੂੰ, ਖਾਸ ਤੌਰ ਤੇ 2019 ਲਈ ਤਿਆਰੀ ਜਿਹੜੀ ਕਰਨੀ ਚਾਹੀਦੀ ਹੈ ਜੀ, ਉਹ ਮੈਂ ਸਮਝਦਾ ਕਿ ਪੰਜਾਬ ਦੇ ਪੰਜਾਬੀ ਔਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਗੱਲ ਬਣ ਰਹੀ ਹੈ ਜੀ, ਤੁਸੀਂ ਛੋਟੇ ਦਲਾਂ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਕੇਜਰੀਵਾਲ ਨੇ ਪੰਜਾਬ ਦੀ ਮੱਤ ਪੱਗ ਔਰ ਦਾੜੀ ਤੱਕ ਸੀਮਿਤ ਕਰ ਦਿੱਤੀ ਹੈ। ਬਾਦਲ ਨੇ ਜੋ ਬਰਗਾੜੀ ਕਾਂਡ ਦੇ ਵਿੱਚ ਹਸ਼ਰ ਕੀਤਾ ਹੈ ਪੰਜਾਬੀਆਂ ਦਾ, ਖਾਸ ਤੌਰ ਤੇ ਸਿੱਖ ਭਾਈਚਾਰੇ ਦਾ, ਇਹ ਵੀ ਧਿਆਨ 'ਚ ਰੱਖਣਾ ਚਾਹੀਦਾ ਹੈ ਜੀ। ਔਰ ਨਵਾਂ ਦਲ ਜੋ ਉੱਭਰ ਕੇ ਸਾਹਮਣੇ ਆ ਰਿਹਾ ਬ੍ਰਹਮਪੁਰਾ ਸਾਹਿਬ ਔਰ ਉਹਦੇ ਨਾਲ ਜੋ ਰਲੇ ਨੇ ਜੀ, ਇਸ ਵੇਲੇ ਸੰਕੇਤ ਹੈ ਔਰ ਖਹਿਰਾ ਸਾਹਿਬ ਦੇ ਜੀ, ਔਰ ਜਿਹੜੀ ਰਾਸ਼ਟਰੀ ਪਾਰਟੀ ਉਹਨਾਂ ਦੇ ਨਾਲ ਰਹੀ ਰਲੀ ਹੈ ਬਹੁਜਨ ਸਮਾਜ ਪਾਰਟੀ,
ਕਿਉਂਕਿ 34% ਹਿੱਸੇਦਾਰੀ ਹੈ ਪੰਜਾਬ ਦੇ ਵਿੱਚ, ਗਿਣਤੀ ਪਾਈ ਜਾਂਦੀ ਹੈ ਦਲਿਤ ਭਾਈਚਾਰੇ ਦੀ, ਤੁਸੀਂ ਉਸ ਭਾਈਚਾਰੇ ਨੂੰ ਇਗਨੋਰ ਨਹੀਂ ਕਰ ਸਕਦੇ। ਜੇਕਰ ਪੰਜਾਬ ਦੀ ਆਪਾਂ ਸ਼ਮੂਲੀਅਤ ਨੂੰ ਗੱਲ ਕਰੀਏ ਆਉਣ ਵਾਲੇ 2019 ਦੇ ਵਿੱਚ ਰਾਸ਼ਟਰੀ ਪੱਧਰ ਤੇ ਜਿਹੜੀ ਫਾਈਟ ਦੇ ਸਕਦੀ ਹੈ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਵੀ, ਉਹ ਬਹੁਜਨ ਸਮਾਜ ਪਾਰਟੀ ਦੇਸ਼ ਦੀ ਤੀਸਰੇ ਨੰਬਰ ਦੀ ਰਾਸ਼ਟਰੀ ਪਾਰਟੀ ਹੈ, ਉਹਦਾ ਸਿੱਧੇ ਤੌਰ ਤੇ ਸਮਰਥਨ ਹੋਇਆ ਹੈ ਖਹਿਰਾ ਦਲ, ਉਹਦਾ ਸਿੱਧੇ ਤੌਰ ਤੇ ਸਮਰਥਨ ਹੋਇਆ। ਮੈਨੂੰ ਲੱਗਦਾ ਕਿ ਲੋਕ ਇਨਸਾਫ ਪਾਰਟੀ ਨੂੰ ਵੀ ਔਰ ਜਿਹੜੇ ਹੋਰ ਨਾਰਾਜ਼ ਹੋਏ ਹੋਏ ਆਮ ਆਦਮੀ ਪਾਰਟੀ ਦੇ ਆਗੂ ਹਨ, ਉਹਨਾਂ ਨੂੰ ਵੀ ਨਾਲ ਰਲਣਾ ਚਾਹੀਦਾ। ਸੁਖਪਾਲ ਖਹਿਰਾ ਉਹਨਾਂ ਦੇ ਬਿਲਕੁਲ ਜੀ, ਆਮ ਆਦਮੀ ਦੇ ਆਮ ਆਦਮੀ ਪਾਰਟੀ ਦੇ ਗਾਂਧੀ ਸਾਹਿਬ ਬਿਲਕੁਲ ਨਾਲ ਨੇ ਖਹਿਰਾ ਸਾਹਿਬ ਦੇ, ਕਿਉਂਕਿ ਸੁੱਚਾ ਸਿੰਘ ਛੋਟੇਪੁਰ ਉਹਨਾਂ ਦੀ, ਆਪਣਾ ਪੰਜਾਬ ਪਾਰਟੀ, ਸਿਮਰਜੀਤ ਸਿੰਘ ਬੈਂਸ ਹੋਰਾਂ ਦੀ ਲੋਕ ਇਨਸਾਫ ਪਾਰਟੀ, ਹੁਣ ਤੁਸੀਂ ਕਿਹਾ ਕਿ ਬਹੁਜਨ ਸਮਾਜ ਪਾਰਟੀ, ਅਤੇ ਸਾਰੀਆਂ ਜਿਹੜੀਆਂ ਪਾਰਟੀਆਂ ਜਿਹੜੀ ਪੰਜਾਬ ਦੇ ਵਿੱਚ ਫੋਰਥ ਕੈਟੇਗਰੀ ਦੇ ਵਿੱਚ ਆਉਂਦੀਆਂ ਹਨ, ਹੁਣ ਉਹਨਾਂ ਨੂੰ ਅਗਰ ਤੀਜਾ ਫਰੰਟ ਬਣਨਾ ਤਾਂ ਰਲਣਾ ਪਏਗਾ ਸੁਖਪਾਲ ਖਹਿਰਾ ਦੇ ਨਾਲ, ਜੇਕਰ ਆਮ ਆਦਮੀ ਪਾਰਟੀ ਨੂੰ ਚੌਥਾ ਫਰੰਟ ਬਣਾਉਣਾ। ਤੇ ਦੇਖੋ ਜੀ, ਬਿਲਕੁਲ ਰਲ ਚੁੱਕੇ ਨੇ ਬਹੁਜਨ ਸਮਾਜ ਪਾਰਟੀ, ਖਹਿਰਾ ਸਾਹਿਬ, ਬੈਂਸ ਸਾਹਿਬ ਔਰ ਗਾਂਧੀ ਸਾਹਿਬ ਸਾਰੇ ਆਲਰੇਡੀ ਰਲ ਚੁੱਕੇ ਨੇ। ਜੇਕਰ ਤੁਸੀਂ ਉਹਨਾਂ ਦਾ ਇਨਸਾਫ ਜਿਹੜਾ, ਜੇਕਰ ਤੁਸੀਂ ਉਹਨਾਂ ਦਾ ਉਹ ਮੋਰਚਾ ਜਿਹੜੀ ਰੈਲੀ ਉਹਨਾਂ ਨੇ ਕੱਢੀ ਸੀ, ਤੇ ਬੰਸੀ ਸਾਹਿਬ ਕੀ ਤੁਹਾਨੂੰ ਲੱਗਦਾ ਕਿ ਇਹ ਤੀਜਾ ਫਰੰਟ ਬਣ ਕੇ ਸਾਹਮਣੇ ਆ ਸਕਦੇ ਹਨ, ਆਮ ਆਦਮੀ ਪਾਰਟੀ ਨੂੰ ਚੁਣੌਤੀ ਦੇ ਸਕਦੇ ਹਨ, ਇੰਨਾ ਦਮ ਹੈਗਾ ਇਸ ਫਰੰਟ ਦੇ ਵਿੱਚ? ਦੇਖੋ ਜੀ, ਆਮ ਆਦਮੀ ਪਾਰਟੀ ਇਸ ਵੇਲੇ ਤੀਲਾ ਤੀਲਾ ਹੋ ਚੁੱਕੀ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੇ MP ਟੁੱਟ ਚੁੱਕੇ ਨੇ, ਆਮ ਆਦਮੀ ਪਾਰਟੀ ਦੇ MLA ਟੁੱਟ ਚੁੱਕੇ ਨੇ, ਵਿਰੋਧੀ ਧਿਰ ਦੇ ਨੇਤਾ ਖਹਿਰਾ ਸਾਹਿਬ ਖੁਦ ਟੁੱਟ ਚੁੱਕੇ ਨੇ ਉਹਨਾਂ ਤੋਂ। ਆਮ ਆਦਮੀ ਪਾਰਟੀ ਦੇ ਵਿੱਚ ਇਸ ਵੇਲੇ ਜੋ ਲੋਕਾਂ ਨੇ ਫਿਊਚਰ ਦੇਖਿਆ ਸੀ ਲੋਕਾਂ ਤੋਂ, ਉਹ ਬਿਲਕੁਲ ਖੇਰੂ ਖੇਰੂ ਹੋ ਚੁੱਕਿਆ। ਪੰਜਾਬ ਔਰ ਪੰਜਾਬ ਦੇ NRI ਪੰਜਾਬੀ ਸਾਥੀਆਂ ਨੂੰ ਖਾਸ ਤੌਰ ਤੇ ਇਸ ਵੇਲੇ ਬਹੁਤ ਧਿਆਨ ਨਾਲ। ਮੈਂ ਇੱਕ ਜਾਣਕਾਰੀ ਹੈ ਮੈਂ ਇੱਥੇ ਜ਼ਰੂਰ ਦਰਸ਼ਕਾਂ ਨੂੰ ਦੇਣਾ ਚਾਹੁੰਦਾ, ਜੈ ਕਿਸ਼ਨ ਰੋੜੀ ਜਿਹੜੇ ਵਿਧਾਇਕ, ਜਿਹੜੇ 7 ਵਿਧਾਇਕਾਂ ਵਿੱਚੋਂ ਇੱਕ ਵਿਧਾਇਕ ਸੀਗੇ ਸੁਖਪਾਲ ਖਹਿਰਾ ਦੇ ਨਾਲ, ਉਹ ਹੁਣ ਵਾਪਸ ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕੇ ਹਨ। ਰਿਟਾਇਰਡ ਜਸਟਿਸ ਜੋਹਰਾ ਸਿੰਘ, ਜਿਨ੍ਹਾਂ ਨੇ ਆਪਣੀ ਇੱਕ ਰਿਪੋਰਟ ਪੇਸ਼ ਕੀਤੀ ਸੀਗੀ ਬੇਅਦਬੀ ਮਾਮਲੇ ਨੂੰ ਲੈ ਕੇ, ਜਿਸ ਦੇ ਆਧਾਰ 'ਤੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਆਪਣੀ ਰਿਪੋਰਟ ਬਣਾਈ ਸੀਗੀ, ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਚੁੱਕੇ ਹਨ। ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਹੁਣ ਕਿਆਸ ਕਰ ਰਹੀ ਹੈ ਕਿ ਸਾਰੇ ਨਾਰਾਜ਼ ਹੋਏ ਆਗੂਆਂ ਨੂੰ ਵਾਪਸ ਜੋੜੇ? ਬਿਲਕੁਲ ਜੀ, ਦਿੱਲੀ ਅਜੇ ਤਾਂ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸਰਕਾਰ ਹੁੰਦਿਆਂ ਸੁਣਦਿਆਂ ਵੀ ਆਪਣੇ MLA ਨਹੀਂ ਸਾਂਭ ਰਹੀ। ਸੰਦੀਪ ਕੁਮਾਰ ਜੀ, ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਵਿਧਾਇਕ ਆਮ ਆਦਮੀ ਨੂੰ ਛੱਡ ਰਹੇ ਨੇ ਬਹੁਤ ਜਲਦ, ਉਹਨਾਂ ਦੇ ਬਹੁਤ ਵੱਡੇ ਵੀਡੀਓ ਕਲਿਪਸ ਆ ਰਹੇ ਨੇ ਆਮ ਆਦਮੀ ਦੇ ਖਿਲਾਫ। ਪੰਜਾਬ ਦੇ ਵਿੱਚ ਆਮ ਆਦਮੀ ਤਾਂ ਬਹੁਤ ਦੂਰ ਹੈ, ਦਿੱਲੀ ਦੇ ਵਿੱਚ ਚੱਲ ਰਹੀ ਸਰਕਾਰ ਹੋਣ ਦੇ ਬਾਵਜੂਦ ਵੀ ਦਿੱਲੀ ਦੇ ਜਿੱਤੇ ਹੋਏ ਵਿਧਾਇਕ ਉਹਨਾਂ ਨੂੰ ਛੱਡ ਰਹੇ ਨੇ। ਚਲੋ, ਇਸ ਕਰਕੇ ਪੰਜਾਬ ਦੇ ਪੰਜਾਬੀਆਂ ਨੂੰ NRI ਖਾਸ ਤੌਰ ਤੇ ਬਹੁਤ ਧਿਆਨ ਨਾਲ ਲੈ ਕੇ। ਬੰਸੀ ਸਾਹਿਬ ਮਿਹਰਬਾਨੀ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਬੜੇ ਸਾਰੇ ਕਾਲਰਸ ਹੋਰ ਵੀ ਜੁੜੇ ਹੋਏ ਹਨ, ਉਹਨਾਂ ਦੇ ਵੀ ਵਿਚਾਰ ਆਪਾਂ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹਾਂਜੀ, ਛੋਟੇ ਭਾਈ ਹਕੀਰਤ ਪਿਆਰ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੱਖਣ ਸਿੰਘ ਜੀ, ਠੀਕ ਹੋ? ਹਾਂਜੀ ਬਿਲਕੁਲ ਜੀ, ਠੀਕ ਠਾਕ ਹੈ। ਪਰ ਆਹ ਜਿਹੜੇ ਸਾਡੇ ਦਿਨ ਜਾ ਰਹੇ ਹਨ, ਆਹ ਮਹੀਨਾ, ਇਸ ਟਾਈਮ ਤਾਂ ਜਦੋਂ ਤੁਸੀਂ 20 ਸਕਿੰਟ ਦਿੱਤੇ ਸੀ, ਅੱਖਾਂ ਚੋਂ ਪਾਣੀ ਆ ਗਿਆ ਸੀ। ਮੈਂ ਮੁੱਦੇ ਤੋਂ ਥੋੜਾ ਜਿਹਾ ਹਟ ਕੇ 4 ਕੁ ਲਾਈਨਾਂ ਕਹਿਣੀਆਂ, ਮੈਂ 40 ਸਕਿੰਟ ਤੁਹਾਡੇ ਲੈਣੇ ਆ। ਮੇਰੇ ਜ਼ਰੂਰ, ਤੁਸੀਂ 40 ਸੈਕਿੰਡ ਨਹੀਂ, ਮੈਂ ਤੁਹਾਨੂੰ 50 ਸੈਕਿੰਡ ਦੇਵਾਂਗਾ, ਲੇਕਿਨ ਇੱਥੇ ਸਮਾਂ ਮੈਨੂੰ ਸਿਰਫ ਇੱਕ ਨਿੱਕੇ ਜਿਹੇ ਵਕਫਲੇ ਰੋਕ ਰਿਹਾ, ਮੈਂ ਹੋਲਡ ਦੇ ਉੱਤੇ ਤੁਹਾਨੂੰ ਪਾ ਰਿਹਾ। ਮੱਖਣ ਸਿੰਘ ਜੀ, ਬ੍ਰੇਕ ਤੋਂ ਆਉਣ ਤੋਂ ਬਾਅਦ ਲਵਾਂਗਾ ਤੁਹਾਨੂੰ। ਹਾਂਜੀ ਠੀਕ ਹੈ। ਹਾਂਜੀ ਮਿਹਰਬਾਨੀ ਮੱਖਣ ਸਿੰਘ ਜੀ, ਫਿਲਹਾਲ ਮੈਂ ਇੱਕ ਨਿੱਕੇ ਜਿਹੇ ਵਕਫੇ ਇੱਥੇ ਰੁਕ ਰਿਹਾ, ਵਕਫੇ ਤੋਂ ਬਾਅਦ ਮਿਲਦੇ ਹਾਂ। ਦੋਸਤੋ, ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਅੱਜ ਦਾ ਮੁੱਦਾ ਲੈ ਕੇ। ਮੇਰੇ ਨਾਲ ਕਾਫੀ ਸਾਰੇ ਕਾਲਰ ਜੁੜੇ ਹੋਏ ਹਨ, ਲੇਕਿਨ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਸਾਡੇ ਨਾਲ ਮੱਖਣ ਸਿੰਘ ਜੀ ਜੁੜੇ ਹੋਏ ਸੀਗੇ, ਜੋ ਕਿ ਇੱਕ ਸ਼ੇਅਰ ਸਾਨੂੰ ਸੁਣਾਉਣਾ ਚਾਹੁੰਦੇ ਸੀਗੇ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕੁਝ ਸ਼ੇਅਰ ਉਹਨਾਂ ਨੇ ਲਿਖਿਆ। ਮੱਖਣ ਸਿੰਘ ਜੀ, ਤੁਸੀਂ ਔਨ ਏਅਰ ਰੱਖ ਸਕਦੇ ਹੋ ਆਪਣੇ ਸ਼ੇਅਰ ਨੂੰ। ਹਾਂਜੀ ਹਰਕੀਰਤ ਜੀ, ਪਿਆਰ ਭਰੀ ਸਤਿ ਸ੍ਰੀ। ਮੈਂ ਇਹ ਕਹਿੰਦਾ ਕਿ ਆਹ ਜਿਹੜਾ ਮੈਂ ਆਪਣੇ ਸ਼ਹਾਦਤ ਭਰਿਆ ਮਹੀਨਾ, ਅੱਜ 20 ਸਕਿੰਟ ਤੁਸੀਂ, ਉਦੋਂ ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ ਸੀ। ਜੀ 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 ਜੀ, ਮੈਂ ਥੋੜਾ ਜਿਹਾ ਹਟ ਕੇ ਅੱਜ ਕਹਿਣਾ ਚਾਹੁੰਦਾ। ਚਲੋ ਇਹ ਮੁੱਦੇ ਤਾਂ ਸਾਰੇ ਬਹੁਤ ਸੋਹਣੇ ਕੋਲਰ ਦੱਸ ਰਹੇ ਆ ਜੀ, ਮੈਂ ਇਹ ਕਹਿਣਾ ਕਿ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਮੰਜ਼ਲ ਇਉਂ ਮੁਕਾਉਂਦਾ ਵੇਖਿਆ ਨਹੀਂ ਜੀ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲਟਾਉਂਦਾ ਵੇਖਿਆ ਨਹੀਂ ਜੀ, ਹੰਸਾਂ ਜਿਹੇ ਪਿਆਸਿਆਂ ਬੱਚਿਆਂ ਨੂੰ ਮੂੰਹ ਮੌਤ ਤੇ ਪਾਉਂਦਾ ਵੇਖਿਆ ਨਹੀਂ, ਉਹ ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਾ ਵੇਖਿਆ ਨਹੀਂ ਜੀ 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 ਜੀ, ਖਿਜਾਂ ਵਿੱਚ ਵੀ ਟਹਿਕਣਾ ਫੁੱਲ ਵਾਂਗੂ ਜਗੋਂ ਵੱਖਰਾ ਡਿੱਠਾ ਬਿਹਾਰ ਤੇਰਾ, ਸਾਰਾ ਵਾਰ ਕੇ ਬਾਗ ਪਰਿਵਾਰ ਆਪਣਾ ਕਹਿਣਾ ਫੇਰ ਵੀ ਸ਼ੁਕਰ ਕਰਤਾਰ ਤੇਰਾ, ਜਿਹਨਾਂ ਲੀਡਰਾਂ ਨੇ ਉਹੋ ਹੀ ਸਾਡੇ ਮਾਵਾਂ ਦੇ ਲਾਲ ਤਬਾਹ ਕਰਕੇ ਪੰਜਾਬ ਚ ਰੱਖ ਦਿੱਤੇ, ਇੱਕ ਉਹ ਸਾਡਾ
ਜੀ ਦੇਖੋ ਤੁਸੀਂ ਦਸਵੇਂ ਪਾਤਸ਼ਾਹ ਜਿਹਨਾਂ ਦੇ ਸਾਰਾ ਪਰਿਵਾਰ ਦੇਖੋ ਤੁਸੀਂ ਆਪਣਾ ਕੁਰਬਾਨ ਕਰ ਦਿੱਤਾ ਕੌਮ ਲਈ। ਜੀ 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 ਦੋ ਲਾਈਨਾਂ ਹੋਰ ਹੈ ਕਿ ਡਿੱਠਾ ਗੁਜਰੀ ਮਾਂ ਦਾ ਅੰਤ ਜਿਹਨਾਂ ਗਲੀਆਂ ਰੋਂਦੀਆਂ ਨਜ਼ਰ ਉਹ ਆਉਂਦੀਆਂ ਨੇ ਉਹਦੇ ਸਬਰ ਦੀਆਂ ਬੱਚਿਆਂ ਵਿੱਚ ਬਹਿ ਕੇ ਮਾਮਾ ਅਜੇ ਕਹਾਣੀਆਂ ਪਾਉਂਦੀਆਂ ਨੇ। ਜੀ ਉਜੜ ਗਈ ਸਰਹੰਦ ਦੇ ਖੰਡਰਾਂ ਦੀ ਉਹ ਮਿੱਟੀ ਉਹਦੀਆਂ ਹਾਂ ਡਾਉਂਦੀਆਂ ਨੇ ਪਰ ਉਸ ਦੀ ਮੜੀ ਚੋਂ ਖਾਕ ਲੈ ਕੇ ਚੁੰਮ ਚੁੰਮ ਖਲਕ ਤਾਂ ਮੱਥੇ ਨੂੰ ਲਾਉਂਦੀਆਂ ਨੇ। ਜੀ ਤਾਂ ਵੀ ਟੁੱਟਿਆ ਰਤਨ ਦਿਲ ਤੇਰਾ ਭਾਵੇਂ ਲੁੱਟਿਆ ਗਿਆ ਪਿਆਰ ਤੇਰਾ ਜਦੋਂ ਤੀਕ ਨੇ ਕਿਵੇਂ ਚੰਦ ਸੂਰਜ ਕਰਦਾ ਰਹੇਗਾ ਜਸ ਸੰਸਾਰ ਤੇਰਾ ਕਰਦਾ ਰਹੇਗਾ ਜਸ ਸੰਸਾਰ ਤੇਰਾ। ਇਹ ਸ਼ਹਾਦਤ ਭਰਿਆ ਦਿਨ ਜਿਹੜੇ ਆ ਮਹੀਨਾ ਸਾਡਾ ਕੁਰਬਾਨੀਆਂ ਦਾ ਅੱਖਾਂ ਚੋਂ ਪਾਣੀ ਮੈਂ ਤਾਂ ਇੱਥੇ ਮੁੱਦੇ ਤੋਂ ਹਟ ਕੇ ਮੱਖਣ ਸਿੰਘ ਜੀ ਮੈਂ ਧੰਨਵਾਦ ਕਰਦਾ ਤੁਸੀਂ ਲਿਖਿਆ ਆਪਾਂ ਕੱਲ੍ਹ ਜ਼ਰੂਰ ਇਸ ਬਾਰੇ ਇਸ ਵਿਸ਼ੇ ਬਾਰੇ ਗੱਲ ਕਰਾਂਗੇ ਜੇਕਰ ਅੱਜ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ ਹੁੰਦੇ ਉੱਤੋਂ ਦੀ ਵੇਖ ਰਹੇ ਨੇ ਅਤੇ ਉਹ ਕਿਸ ਤਰੀਕੇ ਨਾਲ ਅੱਜ ਦੇ ਇਸ ਦੌਰ ਨੂੰ ਵੇਖਦੇ ਭਾਵੇਂ ਉਹ ਧਾਰਮਿਕ ਮਸਲੇ ਹੋਣ ਭਾਵੇਂ ਉਹ ਸਿਆਸੀ ਮਸਲੇ ਹੋਣ ਜਿਨ੍ਹਾਂ ਨੇ ਦੇਸ਼ ਕੌਮ ਖਾਤਰ ਆਪਣੇ ਆਪ ਨੂੰ ਨਿਛਾਵਰ ਕੀਤਾ ਇਸ ਲਸਾਨੀ ਸ਼ਹਾਦਤ ਨੂੰ ਅੱਜ ਪੂਰਾ ਸਮੁੱਚਾ ਸਿੱਖ ਜਗਤ ਯਾਦ ਕਰ ਰਿਹਾ ਅਤੇ ਅੱਜ ਜੇਕਰ ਉਹ ਹੁੰਦੇ ਜਾਂ ਫਿਰ ਵੇਖ ਰਹੇ ਹੋਣਗੇ ਅਤੇ ਉਹਨਾਂ ਨੂੰ ਕਿਵੇਂ ਲੱਗ ਰਿਹਾ ਹੋਏਗਾ ਮੈਂ ਇਸ ਬਾਰੇ ਜ਼ਰੂਰ ਕੱਲ੍ਹ ਮੁੱਦਾ ਲੈ ਕੇ ਆ ਰਿਹਾ ਔਰ ਤੁਸੀਂ ਆਪਣੇ ਵਿਚਾਰ ਜ਼ਰੂਰ ਮੈਨੂੰ ਦੱਸਿਓ। ਅੱਜ ਆਪਾਂ ਸਿਆਸੀ ਗੱਲਾਂ ਬਾਰੇ ਗੱਲ ਕਰ ਰਹੇ ਹਾਂ ਸਿਆਸਤ ਬਾਰੇ ਗੱਲ ਕਰ ਰਹੇ ਹਾਂ ਅਤੇ ਆਪਾਂ ਅੱਜ ਪੰਜਾਬ ਦੀ ਪੋਲੀਟਿਕਸ ਬਾਰੇ ਗੱਲ ਕਰ ਰਹੇ ਹਾਂ। ਜੀ ਉਹ ਤਾਂ ਦੋ ਲਾਈਨਾਂ ਤੇ ਉਹ ਤਾਂ ਜੇ ਉਹ ਚੀਜ਼ ਹੋਈ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਉਧਰੋਂ ਦਿੱਲੀ ਚ ਕੇਜਰੀਵਾਲ ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ ਪਿੰਡਾ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਸਰਕਾਰ ਮਹਾਰਾਜਾ ਰਣਜੀਤ ਸਿੰਘ ਅੱਜ ਇਹਨਾਂ ਨੂੰ ਕੋਈ ਲੀਡਰ ਨੀ ਮਿਲ ਰਿਹਾ ਔਰੰਗਜ਼ੇਬ ਦੇ ਸਮੇਂ ਤੋਂ ਹੀ ਜੈਨੋਸਾਈਡ ਚੱਲਦਾ ਹੋਇਆ ਆ ਰਿਹਾ। ਬਸ ਜੀ ਜੀ ਮਿਹਰਬਾਨੀ ਤੁਹਾਡੀ ਮੱਖਣ ਸਿੰਘ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੱਖਣ ਸਿੰਘ ਜੀ ਹੋਰ ਵੀ ਸਾਡੇ ਨਾਲ ਕਾਲਰਸ ਨੇ ਉਹਨਾਂ ਦੇ ਵੀ ਆਪਾਂ ਵਿਚਾਰ ਜਾਣ ਲਈਏ। ਸਤਿ ਸ੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ? ਸਤਿ ਸ੍ਰੀ ਅਕਾਲ ਹਰਜਿੰਦਰ ਸਿੰਘ ਮੈਂ ਰਤਨ ਸਿੰਘ ਬੋਲ ਰਿਹਾ ਯੂਕੇ ਤੋਂ। ਸਤਿ ਸ੍ਰੀ ਅਕਾਲ ਹਰਭਜਨ ਸਿੰਘ ਜੀ ਠੀਕ ਹੋ? ਹਾਂਜੀ ਬਿਲਕੁਲ ਥੈਂਕ ਯੂ ਜੀ। ਹਰਕਿਰਤ ਸਿੰਘ ਆਪਾਂ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਆਪਣੇ ਗੁਰੂਆਂ ਨੂੰ ਸਾਹਿਬਜ਼ਾਦਿਆਂ ਨੂੰ ਆਪਾਂ ਸ਼ਰਧਾਂਜਲੀ ਭੇਂਟ ਕੀਤੀ ਜੀ ਇੱਕ ਮਿੰਟ ਵਾਸਤੇ ਜਾਂ 20 ਸੈਕਿੰਡ ਵਾਸਤੇ ਆਪਾਂ ਯਾਦ ਕੀਤਾ ਜੀ ਜੀ ਔਰ ਉਹਨਾਂ ਨੇ ਇਹ ਕੁਰਬਾਨੀਆਂ ਜੀ ਆਪਣੇ ਸਿਧਾਂਤ ਲਈ ਦਿੱਤੀਆਂ ਜੀ ਜੀ ਆਪਣੀ ਜ਼ਿੰਦਗੀ ਦੇ ਦਿੱਤੀ ਲੇਕਿਨ ਸਿਧਾਂਤ ਤੋਂ ਨਹੀਂ ਪਿੱਛੇ ਹਟੇ ਜੀ ਜੀ ਉਹਨਾਂ ਨੇ ਜਹਾਂਗੀਰ ਨੂੰ ਔਰੰਗਜ਼ੇਬ ਨੂੰ ਜਿੰਨੇ ਵੀ ਉਸ ਵਕਤ ਜ਼ਾਲਮ ਸੀ ਵੀ ਤੁਸੀਂ ਸਾਨੂੰ ਮਾਰ ਸਕਦੇ ਆ ਜੀ ਲੇਕਿਨ ਸਾਡਾ ਸਿਧਾਂਤ ਨਹੀਂ ਤੁਸੀਂ ਬਦਲ ਸਕਦੇ ਜੀ ਬਿਲਕੁਲ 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 ਮੈਂ ਐਗਰੀ ਕਰਦਾ ਇਸ ਗੱਲ ਨੂੰ ਹਰਭਜਨ ਸਿੰਘ ਜੀ। ਫਿਰ ਤੁਸੀਂ ਹੁਣੇ ਕੀ ਇੱਕ ਗੱਲ ਜੀ ਉਹਨਾਂ ਨੇ ਇਹੀ ਗੱਲ ਤਾਂ ਬਿਲਕੁਲ ਅਮਲੀ ਜਾਮਾ ਬਣਾਇਆ ਇਸ ਗੱਲ ਨੂੰ ਸਾਡਾ ਸਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਤਕ ਨਾ ਜਾਵੇ ਤੁਸੀਂ ਗੱਲ ਜੀ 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 ਹਰਕੀ ਸਿੰਘ ਤੁਹਾਨੂੰ ਹੁਣੇ ਤੁਸੀਂ ਗੱਲ ਇਹ ਕਹੀ ਜੀ ਕਿ ਵੀ ਜੇ ਸਾਡੇ ਗੁਰੂ ਉਹ ਸਾਹਿਬਜ਼ਾਦੇ ਵਾਪਸ ਮੁੜ ਕੇ ਆ ਜਾਣ ਜੀ ਇਸ ਦੁਨੀਆਂ ਚ ਜੀ ਜੋ ਜੋ ਅੱਜ ਉਹ ਦੇਖਣਗੇ ਉਹਨਾਂ ਦੇ ਮਨ ਤੇ ਕਿਹੋ ਜਿਹੀ ਗੁਜ਼ਰੇਗੀ ਮੈਂ ਕਹਿੰਦਾ ਉਹਨਾਂ ਦੇ ਕੱਪੜਿਆਂ ਨੂੰ ਅੱਗ ਲੱਗ ਜਾਊਗੀ ਕਿ ਅਸੀਂ ਆਹ ਲੋਕ ਸਾਜੇ ਸੀ ਅਸੀਂ ਆਹ ਕੁਰਬਾਨੀਆਂ ਮੈਂ ਆਪਣਾ ਬਾਪ ਵਾਰਿਆ ਆਪਣੇ ਬੱਚੇ ਵਾਲੇ ਇਹਨਾਂ ਦੀ ਖਾਤਰ ਜਿਹੜੇ ਆਪਣੀ ਆਪਣੀਆਂ ਪੱਗਾਂ ਲਾਉਣ ਡੇ ਕਿਸੇ ਬਾਹਰਲੀ ਦੀਆਂ ਪੱਗਾਂ ਦਾ ਕੀ ਲਾਉਣੀ ਆ ਆਪਣੀਆਂ ਪੱਗਾਂ ਨੂੰ ਹੱਥ ਪਾਉਣ ਡੇ ਇਹਨਾਂ ਦਾ ਕੋਈ ਸਿਧਾਂਤ ਹੀ ਨਹੀਂ ਜੀ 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 ਜਿਸ ਸਿਧਾਂਤ ਦੀ ਖਾਤਰ ਮੈਂ ਆਪਣੀ ਕੁਰਬਾਨੀ ਕੀਤੀ ਇਹਨਾਂ ਕੋਈ ਇਹਨਾਂ ਲੋਕਾਂ ਨੂੰ ਸਿਧਾਂਤ ਦਾ ਪਤਾ ਹੀ ਨਹੀਂ ਕਿ ਸਿਧਾਂਤ ਕੀ ਹੁੰਦਾ ਜੀ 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 ਅਸੂਲ ਕੀ ਹੁੰਦੇ ਪ੍ਰਿੰਸੀਪਲ ਕੀ ਹੁੰਦਾ ਜੀ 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 ਜਿਹਨੂੰ ਪ੍ਰਿੰਸੀਪਲ ਦੀ ਤੁਸੀਂ ਜਿੱਥੇ ਤੁਹਾਡਾ ਪ੍ਰਿੰਸੀਪਲ ਖੜਾ ਨਾ ਜੀ ਤੁਸੀਂ ਜਿੰਨੇ ਵੀ ਲੀਡਰ ਤੁਸੀਂ ਦੱਸਦੇ ਆ ਤੁਹਾਨੂੰ ਕਿਸੇ ਕੋਲ ਦਿਸਦਾ ਕਿਸੇ ਕੋਲ ਸਿਧਾਂਤ ਜੀ ਜੀ ਜਿਹਨੂੰ ਫਿਰ ਤੁਸੀਂ ਮੇਰੇ ਵਿਚਾਰ ਸੁਣਿਓ ਜ਼ਰੂਰ ਮੇਰੇ ਉਹ ਪਰਸਨਲ ਵਿਚਾਰ ਹੋਣਗੇ ਦੁਨੀਆਂ ਦੇਖੀ ਆ ਪਰ ਮੇਰਾ ਕਹਿਣ ਦਾ ਮਤਲਬ ਆ
ਆਪਾਂ ਸਿੱਧੂ ਸਾਹਿਬ ਦੀ ਵੀ ਗੱਲ ਕੀਤੀ ਆ, ਠੀਕ ਨੀ ਜੀ, ਕਿਸੇ ਟਾਈਮ ਤੇ ਉਹ ਮਤਲਬ ਜਿਹਨੂੰ ਬੀਜੇਪੀ ਦੇ ਗੁਣ ਗਾਈ ਜਾ ਰਹੇ ਸੀ, ਕਾਂਗਰਸ ਨੂੰ ਵੱਡੇ ਵੱਡੇ ਡੈਰੋਗੇਟਰੀ ਲਫ਼ਜ਼ ਬੋਲ ਰਿਹਾ ਸੀਗਾ ਜੀ, ਹੈ ਇਸੇ ਤਰ੍ਹਾਂ ਬਾਕੀ ਕਰ ਰਹੇ ਨੇ ਜੀ। ਆ ਜਿਹੜੇ ਜਿਹੜੇ ਹੁਣ ਜਿਹੜੇ ਮਤਲਬ ਜਿਹਨਾਂ ਜਿਹੜੇ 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 ਬਾਦਲ ਤੋਂ ਵੱਖਰਿਆ ਹੋਇਆ, ਇਹ ਕਿਸੇ ਟਾਈਮ ਤੇ ਬਾਦਲ ਦੇ ਵੱਡੇ ਵੱਡੇ ਗੁਣ ਗਾਉਂਦੇ ਸੀਗੇ, ਰਾਈਟ, ਇਹਨਾਂ ਦੀਆਂ ਔਲਾਦਾਂ ਵੀ ਮਤਲਬ ਜਿਹਨਾਂ ਇਹਨਾਂ ਨੇ ਆਪਣੇ ਵੱਡੇ ਵੱਡੇ ਅਹੁਦਿਆਂ ਤੇ ਬਚਾਈਆਂ, ਰਾਈਟ। ਹੁਣ ਉਦੋਂ ਇਹਨਾਂ ਦੀ ਗੱਲ ਵਿਗੜ ਗਈ ਤਾਂ ਹੁਣ ਉਹਨਾਂ ਨੂੰ ਭੰਡਣ ਲੱਗ, ਤੁਹਾਨੂੰ ਬਾਦਲ ਤੁਹਾਨੂੰ ਪਹਿਲਾਂ ਕਿਹਨੂੰ ਦੱਸਿਆ ਬੁਰਾ ਸੀਗਾ? ਇੰਡੀਡ, ਕੋਈ ਸਟੈਂਡ ਨਹੀਂ ਹੈ, ਕੋਈ ਸਟੈਂਡ ਨਹੀਂ ਹੈ, ਮੈਂ ਵੇਖਿਆ ਕਿਸੇ ਵੀ ਪਾਰਟੀ ਦੇ ਲੀਡਰ ਦਾ ਕੋਈ ਸਟੈਂਡ ਨਹੀਂ ਹੈ। ਸਾਡੀ ਜਿਹੜੀ ਅਰਜੀਤ ਸਿੰਘ, ਸਾਡੀ ਪ੍ਰੋਬਲਮ ਇਹੀ ਆ ਕਿ ਸਾਡੇ ਕੋਲ ਸਿਧਾਂਤ ਹੈ ਨਹੀਂ, ਅਸੀਂ ਪ੍ਰਿੰਸੀਪਲ ਤੋਂ ਹਿੱਲ ਗਏ, ਉਹ ਪ੍ਰਿੰਸੀਪਲ ਸਾਨੂੰ ਸਿਖਾਇਆ ਨਹੀਂ ਗਿਆ ਜੀ ਜੀ। ਸਮਝੀ ਨਾ, ਆਦਮੀ ਜਿੱਥੇ ਜਿਹੜਾ ਆਦਮੀ ਨੇ ਜਿੱਥੇ ਅਸੂਲ ਹੈ ਇਨਸਾਨ ਦਾ ਕਿ ਮਤਲਬ ਉੱਥੇ ਇਨਸਾਨ ਨੂੰ ਖੜਨਾ ਚਾਹੀਦਾ। ਸਾਡੀ ਤਰਾਸ਼ਦੀ ਇਹੀ ਆ, ਸਾਡੀ ਚਾਹੇ ਉੱਥੇ ਜਿਹੜਾ ਮਰਜ਼ੀ ਤੂੰ ਪੋਲੀਟੀਸ਼ੀਅਨ ਲੈ ਆ, ਜਿਹਨੂੰ ਜਿਹੜੀਆਂ ਮੈਂ ਅੱਜ ਜਿੰਨੇ ਵੀ ਭਰਾ ਆਏ ਨੇ ਮੇਰੇ, ਜਿੰਨੇ ਵੀ ਮੇਰੇ ਬੜੇ ਬੜੇ ਸਪੀਕਰ, ਬਹੁਤ ਬਹੁਤ ਅੱਛੇ ਆ, ਬਹੁਤ ਵਧੀਆ ਉਹਨਾਂ ਨੇ ਗੱਲਾਂ ਕੀਤੀਆਂ, ਉਹ ਸਾਰੀਆਂ ਤੁਹਾਨੂੰ ਡਿਪਰੈਸ ਕਰਦੀਆਂ ਜੀ ਜੀ। ਉਹ ਇਸ ਕਰਕੇ ਡਿਪਰੈਸ ਕਰਦੀਆਂ, ਹੱਕ ਨੇ ਕਿਹਾ ਯਾਰ ਉੱਥੇ ਤਾਂ ਕੁਛ, ਉੱਥੇ ਬਦਲਾ ਹੀ ਨੀ ਕੁਛ ਹੈਗਾ, ਜਿਹਨੂੰ ਇੱਕ ਗਿਵਅਪ, ਇੱਕ ਗਿਵਅਪ ਹੋਣ ਵਾਲੀ ਗੱਲ ਆ ਵੀ ਉੱਥੇ ਤਾਂ ਕੋਈ ਇਹਦੀ ਛੱਡੋ ਪਰੇ, ਜਿਹਨੂੰ ਇਗਨੋਰ ਇਟ, ਇਹਦਾ ਇਹਨਾਂ ਲੋਕਾਂ ਨੇ ਬਦਲਣੇ ਨੇ, ਛੱਡੋ ਪਰੇ, ਪਰ ਇੱਦਾਂ ਵੀ ਨੀ ਸਕਦਾ ਹੈਗਾ ਵੀ ਹੁਣ ਆਪਾਂ ਇੱਦਾਂ ਹੀ ਕਹਿ ਦਈਏ ਵੀ ਇਹਨੂੰ ਛੱਡੋ ਪਰੇ, ਤਾਂ ਫਿਰ ਤਾਂ ਛੱਡੋ ਤਾਂ ਹੋ ਹੀ ਆ, ਡਿਗਿਆ ਤਾਂ ਅੱਗੇ ਹੀ ਹੈਗਾ, ਲੇਕਿਨ ਸਾਨੂੰ ਵੀ ਗੋਟ ਟੂ ਸਟਰਗਲ, ਵੀ ਗੋਟ ਟੂ ਡੂ ਸਮਥਿੰਗ ਦ ਬੈਸਟ ਵੀ ਕੈਨ, ਯੂ ਨੋ ਵੀ ਹੁਣ ਬਿਲਕੁਲ ਹੀ ਅਸੀਂ ਕਹਿ ਦਈਏ ਸਾਨੂੰ ਇਸ, ਉਹ ਵੀ ਕੰਮ ਮਹਿਸੂਸ ਕਰਦੇ ਆ, ਮੈਨੂੰ ਪਤਾ ਕਿ ਮੈਂ ਵੀ ਮੇਰੇ ਕਹਿੰਦਾ ਮੈਂ ਵੀ ਆਪਣੇ ਮਨ ਕਹਿੰਦਾ ਛੱਡੋ ਪਰੇ, ਇਹਨਾਂ ਲੋਕਾਂ ਨੇ ਕਿਤੇ ਬਦਲਣਾ, ਇਹਨਾਂ ਦੀ ਪਰ ਇੱਕ ਇੱਕ ਆਸ ਹੁੰਦੀ ਹੈ, ਹਰ ਕੋਈ ਚਾਹੁੰਦਾ ਕਿ ਆਪਾਂ ਇਸ ਮੁਲਕ ਦੇ ਵਿੱਚ ਰਹਿ ਰਹੇ ਹਾਂ ਅਤੇ ਸਾਡੇ ਸੀਨੀਅਰ ਲੀਡਰਸ ਨੂੰ ਜਾਂ ਫਿਰ ਸਾਡੀ ਲੀਡਰਸ਼ਿਪ ਨੂੰ ਇੱਥੋਂ ਹੀ ਕੁਝ ਸਿੱਖਣਾ ਚਾਹੀਦਾ, ਜੇਕਰ ਇੱਥੇ ਰਹਿ ਕੇ ਲੋਅ ਐਂਡ ਆਰਡਰ ਦੇ ਵਿੱਚ ਕੰਮ ਹੁੰਦਾ ਤਾਂ ਕਿਉਂ ਨਹੀਂ ਪੰਜਾਬ ਦੇ ਵਿੱਚ ਹੋ ਸਕਦਾ? ਉਹ ਵੀ ਤਾਂ ਇੱਕ ਮੁਲਕ ਹੈ ਨਾ, ਇੱਕ ਡਿਵਲਪਿੰਗ ਸਟੇਜ 'ਤੇ, ਮੈਂ ਸਮਝਦਾ ਇਸ ਗੱਲ ਨੂੰ, ਲੇਕਿਨ ਡਿਵਲਪਡ ਦੇਸ਼ਾਂ ਤੋਂ, ਡਿਵਲਪਡ ਮੁਲਕਾਂ ਤੋਂ ਸਿੱਖਣ ਦੀ ਲੋੜ ਮੈਨੂੰ ਲੱਗਦੀ ਹੈ ਕਿਤੇ ਨਾ ਕਿਤੇ ਹੈਗੀ ਹੈ। ਟ੍ਰੇਨਿੰਗ ਦੀ ਲੋੜ ਹੈ ਜੀ ਜੀ ਜੀ, ਬਿਲਕੁਲ ਬਿਲਕੁਲ, ਜੀ ਜੀ, ਥੈਂਕ ਯੂ ਵੈਰੀ ਮੱਚ ਹਰਭਜਨ ਸਿੰਘ ਜੀ। ਮੇਰੇ ਕੋਲ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੋਰ, ਕਿਉਂਕਿ ਮੈਨੂੰ ਕਾਫੀ ਸਾਰੇ ਕਾਲਰਸ ਵੀ ਜੁੜੇ ਹੋਏ ਹਨ, ਉਹਨਾਂ ਦੇ ਵੀ ਵਿਚਾਰ ਆਪਾਂ ਸੁਣਨੇ ਹਨ, ਲੇਕਿਨ ਮੈਨੂੰ ਇੱਥੇ ਸਮਾਂ ਸਿਰਫ ਇੱਕ ਨਿੱਕੇ ਜਿਹੇ ਵਕਫੇ ਲਈ ਰੋਕ ਰਿਹਾ। ਤੁਸੀਂ ਮੈਨੂੰ ਮੇਲ ਕਰ ਸਕਦੇ ਹੋ ਜੇਕਰ ਤੁਹਾਡੀ ਕਾਲ ਨੂੰ ਮੈਂ ਨਹੀਂ ਚੱਕ ਪਾਉਂਦਾ, ਤਾਂ harkirat@justbroadcasting.com, info@justbroadcasting.com, ਲੇਕਿਨ ਮੈਂ ਸਾਰੇ ਕਾਲਰਸ ਦੀ ਕਾਲਸ ਹੋਲਡ ਦੇ ਵਿੱਚ ਪਾਈ ਹੋਈ ਹੈ, ਲੈਂਦੇ ਹਾਂ ਤੁਹਾਡੀ ਕਾਲਸ ਇਸ ਬ੍ਰੇਕ ਤੋਂ ਬਾਅਦ। ਦੋਸਤੋ ਮੁੜ ਹਾਜ਼ਰ ਨਾ ਤੁਹਾਡੀ ਖਿਦਮਤ ਦੇ ਵਿੱਚ, ਅੱਜ ਦਾ ਮੁੱਦਾ ਲੈ ਕੇ ਮੇਰੇ ਨਾਲ ਕਾਫੀ ਸਾਰੇ ਕਾਲਰਸ ਜੁੜੇ ਹੋਏ ਹਨ, ਉਹਨਾਂ ਦੇ ਵਿਚਾਰ ਆਪਾਂ ਛੇਤੀ ਤੋਂ ਛੇਤੀ ਜਾਣਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਸਤਿ ਸ਼੍ਰੀ ਅਕਾਲ ਜੀ, ਮੈਂ ਜਸਵੀਰ ਬੋਲ ਰਿਹਾ ਆਪਣੇ ਲੰਡਨ ਤੋਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਰੱਖਣਾ ਚਾਹੋਗੇ ਆਪਣੇ ਵਿਚਾਰ? ਵਿਚਾਰ ਮੈਂ ਇਹੀ ਰੱਖਣਾ ਚਾਹੁੰਦਾ ਵੀ ਵੇਖੋ ਨਾ, ਜੋ ਪੰਜਾਬ ਦੇ ਵਿੱਚ ਬੀਤਿਆ, ਠੀਕ ਆ ਨਾ ਜੀ, ਸਾਨੂੰ ਇਹ ਚੋਂ ਸਿੱਖ ਲੈਣਾ ਚਾਹੀਦਾ, ਇਹ ਅੱਜ ਦੀ ਗੱਲ ਨਹੀਂ ਜੀ, ਇਹ ਗੱਲ ਜਦੋਂ ਤੋਂ ਆਪਣੀ ਇੰਡੀਪੈਂਡੈਂਸ ਮਿਲੀ ਆ ਜੀ। ਪਹਿਲੀ ਗੱਲ ਤਾਂ ਜਿਹੜਾ ਇੰਡੀਆ ਦਾ ਕੰਸਟੀਟਿਊਸ਼ਨ ਆ, ਉਹ 'ਚ ਵੀ ਲਿਖਿਆ ਗਿਆ ਭਾਰਤ ਤੇ ਇੰਡੀਆ ਜੀ, ਠੀਕ ਆ, ਤੇ ਹਰੇਕ ਜਿਹੜਾ ਉਹ ਪੋਲੀਟੀਸ਼ੀਅਨ ਆ, ਜੋ ਸਿੱਖ ਦੇ ਰੂਪ 'ਚ ਹੋਵੇ ਜਾਂ ਕਿਸੇ ਹੋਰ ਰੂਪ ਦੇ ਵਿੱਚ ਵੀ ਹੋਵੇ ਜੀ, ਉਹ ਕੀ ਕਹਿੰਦਾ? ਹਿੰਦੁਸਤਾਨ ਜੀ, ਠੀਕ ਆ ਨਾ, ਫਿਰ ਇਹਦਾ ਮਤਲਬ ਹਿੰਦੂਆਂ ਦਾ ਰਹਿ ਗਿਆ, ਹੋਰ ਉੱਥੇ ਕੋਈ ਰਹਿ ਨਹੀਂ ਸਕਦਾ ਗਾ, ਠੀਕ ਆ ਨਾ ਜੀ, ਹੈ ਨਾ। ਸਾਨੂੰ ਇਹ ਗੱਲ ਸਿੱਖ ਲੈਣੀ ਚਾਹੀਦੀ ਆ, ਸਾ ਖਾਸ ਕਰਕੇ ਸਿੱਖ ਕੌਮ ਨੂੰ ਮੇਰੇ ਹਿਸਾਬ ਨਾਲ, ਹੈ ਨਾ, ਵੀ ਮਹਾਂਭਾਰਤ ਪੜ੍ਹ ਕੇ ਦੇਖ ਲਓ, ਉਹ ਜੇ ਤੁਸੀਂ ਪੜ੍ਹੋਗੇ, ਇਹ ਸਾਨੂੰ ਕਹਿ ਦਿੰਦੇ ਆ ਵੀ ਦੂਜਾ ਜਿੱਥੇ ਹੁਣ ਮਹਾਂਭਾਰਤ ਦੇ ਵਿੱਚ ਪਾਂਡਵ ਦੇ ਪੁੱਤਰਾਂ ਨੇ ਕਿੰਨਾ ਕੁਛ ਕੀਤਾ ਸੀ, ਉਹਦੇ ਨਾਲ ਦੁਰੋਧਨ ਵਰਗਿਆਂ ਨੇ, ਧਰਿਸ਼ਟ ਨੇ ਕਿੰਨਾ ਕੁਛ ਕੀਤਾ ਸੀ ਜੀ, ਐਂਡ ਤੇ ਭਗਵਾਨ ਕ੍ਰਿਸ਼ਨ ਨੇ ਝੂਠ ਮਾਰ ਕੇ ਲੜਾਈ ਲਵਾਈ ਜੀ, ਉਹ ਹੱਕ ਦੀ ਲੜਾਈ ਸੀ, ਹੈ ਨਾ। ਜਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਚ ਲਿਖਿਆ, ਜੇ ਜੀਵੇ ਪੱਤ ਲੁੱਟੀ ਜਾਵੇ, ਬਾਕੀ ਤੁਹਾਨੂੰ ਸਭ ਪਤਾ, ਸਭ ਆਰਾਮ ਕਰ ਖਾਏ ਜੀ, ਠੀਕ ਆ ਨਾ ਜੀ। ਹੁਣ ਸਾਡੇ ਨਾਲ ਵੇਖੋ, ਅਟੋਨਮੀ ਸਾਨੂੰ ਡਿਨਾਈ ਕੀਤੀ ਗਈ ਵੀ ਜਿਹੜੀ, ਉਹ ਵੀ ਨੀ ਮਿਲੇਗੀ, ਗੁਰਦੁਆਰੇ ਸਾਡੇ ਢਾਏ ਗਏ ਆ, ਜੈਨੋਸਾਈਡ ਸਾਡਾ ਹੋ ਗਿਆ, ਹਨਾ। ਤੇ ਹੁਣ ਜੇ ਅਸੀਂ ਸਾਡੇ ਜੇ ਤਕੜੇ, ਜਿਵੇਂ ਕਹਿੰਦੇ ਸੀ ਨਾ ਅੱਗੇ ਆਪਣੀ ਹਿਸਟਰੀ ਦੇ ਵਿੱਚ, ਬੀਕਾਨੇਰ ਦੇ ਸਿੱਖ ਸੀ, ਘੋੜਿਆਂ ਦੇ ਉੱਤੇ ਬਹਿ ਕੇ ਇੰਦਾ ਕੱਟੀਆਂ ਤੇ ਪੱਤੇ ਖਾ ਕੇ ਗੁਜ਼ਾਰਾ ਕੀਤਾ, ਪਰ ਸਾਡੇ ਕੋਲ ਤਾਂ ਹਜੇ ਵੀ ਪਾਵਰ ਹੈਗੀ ਆ, ਵੀ ਜਿਹੜੇ ਸਿੱਖ ਬਾਹਰ ਬੈਠੇ ਇੰਡੀਆ ਤੋਂ, ਉਹਨਾਂ ਕੋਲ ਪਾਵਰ ਹੈਗੀ ਆ ਸਾਰਿਆਂ ਨੂੰ ਯੂਨਾਈਟ ਹੋ ਕੇ, ਹਨਾ।
ਹੁਣ ਹੋਰ ਕੋਈ ਚਾਰਾ ਰਹਿ ਨੀਗਾ ਸਾਨੂੰ ਆਪ ਦੀ ਜਿਹੜੀ ਆਜ਼ਾਦੀ ਦੀ ਲੜਾਈ ਜਿਸ ਤਰ੍ਹਾਂ ਬਘੇਲ ਸਿੰਘ ਹੋਣਾ ਨੇ ਨਿਸ਼ਾਨ ਸਾਹਿਬ ਚਾੜਤਾ ਸੀਗਾ ਦਿੱਲੀ ਤੇ ਮੁੜ ਕੇ ਜਦੋਂ ਦੇਤਾ ਉਹ ਕਹਿੰਦੇ ਵੀ ਇਹ ਇੰਨਾ ਸੌਖਾ ਕਾਹਤੋਂ ਦੇਤਾ ਕਹਿੰਦੇ ਵੀ ਇੰਨਾ ਡੰਡਿਆਂ ਨਾਲ ਲਿਆ ਸੀ ਡੰਡਾ ਲਾ ਕੇ ਫੇਰ ਲਵਾਂਗੇ ਜੀ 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 ਭਾਈ ਜੀ ਮੈਂ ਤੁਹਾਡੇ ਤੋਂ ਜ਼ਰੂਰ ਗੁਜ਼ਾਰਿਸ਼ ਕਰਾਂਗਾ ਕਿ ਜਿਸ ਮਸਲੇ ਦੇ ਉੱਤੇ ਅੱਜ ਅਸੀਂ ਵਿਚਾਰ ਕਰ ਰਹੇ ਹਾਂ ਉਸ ਦੇ ਉੱਤੇ ਵੀ ਥੋੜ੍ਹਾ ਚਾਨਣਾ ਪਾਓ ਮੈਂ ਇਸ ਮਸਲੇ ਨੂੰ ਵੀ ਜ਼ਰੂਰ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ ਨਹੀਂ ਮਸਲੇ ਦੀ ਗੱਲ ਭਾਜੀ ਏਦਾਂ ਹੀ ਆ ਠੀਕ ਆ ਨਾ ਜਿਹੜਾ ਮਸਲਾ ਉਹ ਜਿਹੜੇ ਹੁਣ ਜਿੰਨੇ ਵੀ ਪੋਲੀਟੀਸ਼ੀਅਨ ਆਪਣੇ ਪੰਜਾਬ ਦੇ ਆ ਵਿਚਾਰ ਕਰੀਏ ਸਿੱਖ ਰੂਪ ਜਾਂ ਕਿਸ ਰੂਪ ਜਾਂ ਉਹ ਤਾਂ ਹੁਣ ਕਰਪਟ ਹੋ ਗਏ ਉਹਨਾਂ ਨੇ ਕੋਈ ਸਿੱਖ ਕੌਮ ਨੂੰ ਤਾਂ ਗਾਹ ਕਰਨਾ ਨਹੀਂ ਉਹ ਤਾਂ ਦਿੱਲੀ ਨੂੰ ਹਾਂ ਕਰਨ ਵਾਲੇ ਕਰਪਟ ਹੋ ਗਏ ਦਿੱਲੀ ਨੂੰ ਖੁਸ਼ ਕਰਨ 'ਚ ਲੱਗੇ ਹੋਏ ਨੇ ਮਿਹਰਬਾਨੀ ਜੀ ਬਹੁਤ ਬਹੁਤ ਸਾਡੇ ਨਾਲ ਹੋਰ ਵੀ ਕਾਲ ਨੇ ਉਹਨਾਂ ਦੇ ਵੀ ਜਲਦ ਤੋਂ ਜਲਦ ਆਪਾਂ ਗੱਲ ਸਮਝ ਲਈਏ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਣੇ ਹੋ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਹਾਂਜੀ ਹਰਕਿਰਨ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਪਰਮਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ ਠੀਕ ਹੋ ਪ੍ਰੋਬਲਮ ਜਿੱਥੇ ਆ ਨਾ ਉਹ ਹੈਗੀ ਆ ਸਾਡੀ ਜਿਹੜੀ ਪਬਲਿਕ ਆ ਉਹ ਆਪਣੀ ਵੋਟ ਪਾਵਰ ਨੂੰ ਯੂਜ਼ ਨਹੀਂ ਕਰਦੀ ਬਿਲਕੁਲ ਬਿਲਕੁਲ ਮੈਂ ਇੱਥੇ ਜ਼ਰੂਰ ਹਮੇਸ਼ਾ ਪਬਲਿਕ ਨੂੰ ਕਹਿਣਾ ਹੁੰਦਾ ਕਿ ਆਪਣੀ ਵੋਟ ਪਾਵਰ ਨੂੰ ਯੂਜ਼ ਕਰਿਆ ਕਰੋ ਪਰਮਿੰਦਰ ਜੀ ਅੱਜ ਮੈਂ ਤੁਹਾਡੇ ਤੋਂ ਮਾਫੀ ਚਾਹਾਂਗਾ ਤੁਸੀਂ ਅਹਿਮ ਪੁਆਇੰਟ ਰੱਖਿਆ ਕਿਉਂਕਿ ਸਮਾਂ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ ਹੋਰ ਗੱਲ ਕਰਨ ਦਾ ਮੈਂ ਜ਼ਰੂਰ ਚਾਹੁੰਦਾ ਸੀ ਕਿ ਤੁਹਾਡੇ ਵਿਚਾਰ ਨੂੰ ਸੁਣਨਾ ਲੇਕਿਨ ਤੁਸੀਂ ਮੈਨੂੰ ਮੇਲ ਕਰਕੇ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰ ਸਕਦੇ ਹੋ ਹਰਕੀਰਤ ਐਟ ਜਸ ਬ੍ਰੋਡਕਾਸਟਿੰਗ ਡੋਟ ਕੋਮ ਇਨਫੋ ਐਟ ਜਸ ਬ੍ਰੋਡਕਾਸਟਿੰਗ ਡੋਟ ਕੋਮ ਮੈਂ ਪੂਰਾ ਵੀਕ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਵੱਡੇ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ ਅਤੇ ਨਾਲ ਅੱਜ ਵੀ ਸਾਡੀ ਅੱਖਾਂ ਨਮ ਹੋ ਜਾਂਦੀਆਂ ਜਦ ਅਸੀਂ ਉਹਨਾਂ ਦੇ ਬਾਰੇ ਪੜ੍ਹਦੇ ਹਾਂ ਉਹਨਾਂ ਦੇ ਇਤਿਹਾਸ ਬਾਰੇ ਪੜ੍ਹਦੇ ਹਾਂ ਕੱਲ੍ਹ ਵੀ ਅਸੀਂ ਇਸੇ ਤਰੀਕੇ ਨਾਲ ਇੱਕ ਮੁੱਦਾ ਲੈ ਕੇ ਆਵਾਂਗੇ ਔਰ ਧਾਰਮਿਕ ਮਸਲਿਆਂ ਨੂੰ ਅੱਗੇ ਰੱਖ ਕੇ ਇਸ ਬਾਰੇ ਵਿਚਾਰ ਵਟਾਂਦਰਾ ਕਰਾਂਗੇ ਔਰ ਕਰਾਂਗੇ ਤੁਹਾਡੇ ਨਾਲ ਅੱਜ ਦਾ ਮੁੱਦਾ ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਦੋ ਜ਼ਿਆਦਾ ਧੰਨਵਾਦ ਸਤਿ ਸ਼੍ਰੀ ਅਕਾਲ